जस टीवी देख रहे हो तुसीं, मैं केपी सिंह तुहाडा स्वागत करदा। नवंबर का यह महीना जदों जदों भी चढ़ता, जिहड़े साल भी चढ़ता, सिख कौम है इस महीने दे विच उदास हो जाती है, क्योंकि इस महीने दे विच ही सिख नसलकुशी हुई सी। 34 साल पहला जिहड़े हालात सीगे, उन्हां हालातां दे विचों सिख कौम ने अपने आप नूं अगे लिआंदा। पर इन्हां सब दे विचाले सियासत भी खूब होई, बड़े कमिशन बने, बड़ियां कमेटियां बनियां, बड़ियां कार्रवाइयां होईयां, बड़ियां स्पैशल इन्वेस्टिगेशन टीमां बनियां, पर उस दे बावजूद इंसाफ नहीं मिलिया का। ते सियासत इस ते अज भी हो रही है 34 साल बाद, पीड़ित अज भी धक्के खा रहे हैं। असीं इक्को सवाल पुछांगे, 84 सिर्फ सियासी है? अज बहस क्यों कर रहे हैं? बहस इस करके कर रहे हैं क्योंकि टू द पॉइंट विच ये मुद्दा आना चाहिए। 1984 सिख नसलकुशी के 34 वरे पूरे, कौम अज भी इंसाफ की उड़ीक है। 5 तख्त साहबान से 84 नसलकुशी के मृतकों निमित्त अरदास की गई है। श्रोमणी अकाली दल ने रखे अरदास समागम, दिल्ली धरना देने का ऐलान किया। 84 के इंसाफ लिए आप दे खहरा धड़े ने चंडीगढ़ रोस मुजहरा किया। पंजाब, दिल्ली सने विदेशों भी पीड़ितों सने कई सिख जथेबंदियों ने रोस जताया। 34 सालों में कई जांच कमिशन, कमेटियां ते SIT बनिया, पर इंसाफ की उड़ीक अज भी बाकी है। सवाल इको पुछांगे, वड्डा सवाल असीं इह पुछांगे कि 34 साल बाद भी 84 सिख नसलकुशी का इंसाफ किसने नहीं दिता गा? यह सवाल सारे अगे है जिन्होंने इंसाफ नहीं दिता, तो उस सवाल का जवाब है जड़ा कदों मिलेगा, इसका इंतजार अज भी कौम कर रही है। खास पैनल साडे नाल मौजूद है, उन्हां तुहाडा तारुफ करा रहे हैं। डॉक्टर गुरदर्शन सिंह ढिल्लों, सिख बुद्धिजीवी ने। डॉक्टर ढिल्लों, तुहाडा बहुत स्वागत है सिख इतिहासकार ने। अमरजीत सिंह तारनी, श्रोमणी अकाली दल तों तारनी साहब, बहुत स्वागत है। डॉक्टर तारा संधु कांग्रेस तों, डॉक्टर तारा संधु तुहाडा बहुत स्वागत है। बूटा सिंह बराकी, आम आदमी पार्टी के खहरा धड़े के नुमाइंदे ने। बूटा सिंह बराकी, तुहाडा बहुत स्वागत है। सब तो पहला सवाल अमरजीत सिंह तारनी तुहानूं करना चाहुंगा। अमरजीत सिंह तारनी, तुसीं बहुत वार ये गल्लां कीतीआं कि विरोधियों ने सानूं इंसाफ नहीं दित्ता गा, तुसीं अज भी आवाज़ चुकते पे हो, इहदा मतलब तुहाडी आवाज़ तुहाडी ही भाईवाल सरकार नहीं सुनदी पई, सिर्फ तुसीं सियासत करदे पे। देखो KP जी, जिहड़ी तां सियासत वाली गल हैगी है, देखो सियासत वाली कोई गल नहीं हैगी, क्योंकि असी शुरू तो ही एक नुमाइंदा क्लास होण करके असी हमेशा ही चाहते हैं कि 84 दे जिहड़ी नसलकुशी होई, जेनोसाइड होया, उस दे जिन्ने भी प्रभावित लोग हैगे आ, चाहे वह प्रॉपर्टी वालों प्रभावित होए या उन्हां परिवारों वालों प्रभावित होए या किसी पासे तो भी प्रभावित होए, उस मौके दियाँ और अज दे मौजूदा सरकारां हैगियां जिहड़ियां वो इंसाफ देन। पर मैं ये समझदा कि गल जिहड़ी हैगी आ काफ़ी अगे निकलन करके, क्योंकि इहदे विच बहुत सारे कमिशन बने, SIT बनिया, वो तो बाद जिहड़ा मैटर है अज सब जुडाइस होण करके, मतलब प्रलोंग होण वाली जिहड़ी हैगी आ बार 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 इस तरह की एक कफायत बन गई कि कोई भी जिहड़ा अदालतां च है तुसीं बेबस हो। असीं बेबस है बिल्कुल, असीं तां इह हैगा कि असीं इक हा दा नारा मारन जोगे, हर हर ओहदी गल करो, क्योंकि आम आदमी पार्टी ने जदों मिलना कुछ भी नहीं, जदों नारा मारदे रहांगे मिलना कुछ भी नहीं, मैनू भी यही लगता है कि मिलना कुछ नहीं हैगा। देखो एज कांग्रेस फिर बंद करो ना सियासत, इह हां जी बंद करो इह सियासत, फिर जे नहीं मिलना कुछ ना, जे तुसीं कह रहे हो सियासत बंद करो ना, फिर नहीं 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 इस तरह दी गल नहीं हैगी। प्रदर्शन करके असीं कहने भी किते ना किते कोई जिहड़ा कुंभकर्णी नींद दे विचों खबर जाग ही पवे, किसे दे अंदर जिहड़ा हैगा कोई रहमो करम जिहड़ा जाग ही पवे। ते और दूसरी गल, खास तौर ते जिहड़े उस वेले दे प्रभावित लोग हैगे आ, जे असी कुछ नहीं कर सकते तो उन्हां लई अरदास तां कर ही सकते हैं कि उन्हां दी शांति लई, उन्हां दे जिहड़े हैगे आ परिवारां दी बेहतरी लई। सो डॉक्टर तारा संधु जी, तुहाडे लई तां इह डिबेट बड़ी औखी है, कांग्रेस दे नुमाइंदे आउंदे नहीं अक्सर वैसे इस डिबेट दे। डॉक्टर तारा संधु जी, तुसीं पंजाबी होण दे नाते, सिख होण दे नाते, इह तां कहोगे इंसाफ मिलना चाहीदा, पर आपदी पार्टी नूं नहीं कहोगे? देखो जी, पहली गल तां इह है कि जिहड़े सिखां ने, पंजाबियां ने देश की आजादी दौड़ लई बहुत कुरबानियां कीतियां, और उन्हां दा माण सत्कार भी 1984 तक
पूरे देश दे विच रहा, वो चंगे अहुदियां ते भी रहे, पर नीला तारा ऑपरेशन ते 84 दी ए सिख कतले आम ने कांग्रेस कटहरे च खड़ी कीती और उहदी जिम्मेवारी बनती सी और 34 साल उन्हें सियासी तौर पर आपकी ये सज़ा भी भुगती। हुण मैं समझदा कि उस तो बाद जिहड़े लोगों ने 34 साल इहदे ते राजनीति की कांग्रेस के खिलाफ ਹੁਣ ਉਹ ਵੀ ਕਾਂਗਰਸ ਨੇ ਰਾਜਨੀਤੀ ਨਹੀਂ ਕੀਤੀ ਨਾ ਕਾਂਗਰਸ ਨੇ ਰਾਜਨੀਤੀ ਨਹੀਂ ਕੀਤੀ ਰਾਜਨੀਤੀ ਜਿਹਨਾਂ ਦੇ ਇਲਜ਼ਾਮ ਸੀ ਤੁਸੀਂ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਤੁਸੀਂ ਉਹਨਾਂ ਨੂੰ ਸਟੇਜਾਂ ਤੇ ਨਾਲ ਨਹੀਂ ਬਿਠਾਇਆ ਤਰਨ ਸੰਧੂ ਰਾਜਨੀਤੀ ਤੁਸੀਂ ਵੀ ਕੀਤੀ ਆ ਮਾਫ ਕਰਨਾ ਚਲੋ ਤੁਹਾਡੇ ਕੋਲ ਸਵਾਲ ਦਾ ਜਵਾਬ ਨਹੀਂ ਹੈ ਕਾਂਗਰਸ ਨੇ ਤਾਂ ਸਜ਼ਾ ਭੁਗਤ ਲਈ ਉਸ ਗੱਲ ਦੀ ਪਰ ਕਾਂਗਰਸ ਅੱਜ ਵੀ ਰਾਜਨੀਤੀ ਕਰ ਰਹੀ ਹੈ ਅੱਜ ਵੀ ਰਾਜਨੀਤੀ ਕਰ ਰਹੀ ਹੈ ਕਾਂਗਰਸ ਨਹੀਂ ਕਾਂ ਹੁਣ ਕੋਈ ਰਾਜਨੀਤੀ ਨਹੀਂ ਇਸ ਗੱਲ ਤੇ ਸਾਰਾ ਦੇਸ਼ ਜਾਣਦਾ ਵੀ ਸਿੱਖ ਇਲਜ਼ਾਮ ਜਿਹੜਾ ਹੈਗਾ ਉਹ ਇਹਨਾਂ ਦੇ ਰਾਜ ਭਾਗ ਦੇ ਵਿੱਚ ਹੋਇਆ ਔਰ ਇਹਨਾਂ ਦੀ ਜ਼ਿੰਮੇਵਾਰੀ ਸੀ ਉਹ ਰੋਕਣਾ ਤੁਹਾਨੂੰ ਇਹ ਦੋਨੋਂ ਧਿਰਾਂ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ ਇਸ ਮਾਮਲੇ 'ਤੇ ਤੁਸੀਂ ਵਾਰ ਵਾਰ ਇਸ ਸਿਆਸਤ ਦਾ ਹਿੱਸਾ ਬਣਦੇ ਹੋ ਬੂਟਾ ਸਿੰਘ ਬਰਾਕੀ ਦਿੱਲੀ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੈ ਹੁਣ ਤਾਂ ਸ਼ਾਇਦ ਤੁਸੀਂ ਵੱਖ ਹੋ ਜਾਓਗੇ ਬੂਟਾ ਸਿੰਘ ਬਰਾਕੀ ਤੁਹਾਡੀ ਆਪਣੀ ਸਰਕਾਰ ਨੇ ਕੀ ਕੀਤਾ ਦੇਖੋ ਜਿੱਥੋਂ ਤੱਕ ਸਾਡੀ ਆਪਣੀ ਸਰਕਾਰ ਦੀ ਗੱਲ ਹੈਗੀ ਆ ਮੈਂ ਜੇ ਉਹ ਫੈਕਟਸ ਗਣਾਵਾਂ ਜਾਂ ਮੈਰਿਟ 'ਤੇ ਜਾਵਾਂ ਸਿੱਟ ਬਿਠਾਈ ਕੰਪਨਸੇਸ਼ਨ ਦਿੱਤੀ ਜਿੰਨਾ ਦੇ ਸਕਦੀ ਸੀ ਬੀਂਗ ਏ ਹਾਫ ਸਟੇਟ ਉਹਨਾਂ ਨੇ ਤੁਸੀਂ ਦਿੱਤੀ ਦਿੱਤੀ ਜਿਹੜਾ ਕੁਛ ਸੀਗਾ ਪਰ ਮੈਂ KPG ਇਸ ਡਿਬੇਟ ਨੂੰ ਤੁਸੀਂ ਦਿੱਤੀ ਕਿ ਗ੍ਰਹਿ ਮੰਤਰਾਲੇ ਨੇ ਦਿੱਤੀ ਗ੍ਰਹਿ ਮੰਤਰਾਲੇ ਨੇ ਦਿੱਤੀ ਅਸੀਂ ਵੀ ਉੱਥੇ SIT ਬਿਠਾਈ ਉੱਥੇ ਕਾਫੀ ਕੰਮ ਹੋਇਆ ਇਸ ਮਸਲੇ ਨੂੰ ਹੁਣ ਲੈ ਕੇ ਪਰ ਮੈਂ ਚਲੋ ਇਹ ਤੁਹਾਡੇ ਸਵਾਲਾਂ ਦਾ ਜਵਾਬ ਦੇਣਾ ਵੀ ਜ਼ਰੂਰੀ ਆ ਪਰ ਮੈਂ ਇੱਥੇ ਜਿਹੜਾ ਸਬਮਿਟ ਕਰਨਾ ਚਾਹੁੰਦਾ ਅੱਜ ਥੋੜਾ ਜਿਹਾ ਰਾਜਨੀਤੀ ਤਾਂ ਹੈ ਹੀ ਹੈ ਆਪਾਂ ਦੇਖ ਰਹੇ 34 ਸਾਲਾਂ ਤੋਂ ਹੋ ਰਹੀ ਆ ਇਸ ਜਿਹੜੀ ਮਰਜ਼ ਦੀ ਬਿਮਾਰੀ ਆ ਇਹਦਾ ਇਲਾਜ ਕਿਤੇ ਹੋਰ ਆ ਅਸੀਂ ਲੱਭ ਕਿਤੋਂ ਹੋਰ ਰਹੇ ਹਾਂ ਇਹ ਜਿਹੜੀ ਮਰਜ਼ ਹੈਗੀ ਆ ਇਹ ਰਾਜਨੀਤੀ 'ਚੋਂ ਪੈਦਾ ਹੋਈ ਆ ਅਤੇ ਇਹਦਾ ਇਲਾਜ ਵੀ ਇੱਕ ਰਾਜਨੀਤੀ ਹੀ ਕਰ ਸਕਦੀ ਆ ਪਰ ਸਾਡਾ ਦੁਖਾਂਤ 34 ਸਾਲਾਂ ਦਾ ਇਹ ਆ ਵੀ ਅਸੀਂ ਇਸ ਮਰਜ਼ ਦੇ ਇਲਾਜ ਲਈ ਰਾਜਨੀਤੀ ਕਰ ਰਹੇ ਹਾਂ ਉਸ ਦਾ ਇਲਾਜ ਨਹੀਂ ਕਰ ਰਹੇ ਬਲਕਿ ਉਸ ਜਿਹੜੀ ਬਿਮਾਰੀ ਸੀਗੀ ਜਾਂ ਇਸ ਜਿਹੜਾ ਨਸਲਕੁਸ਼ੀ ਹੋਇਆ ਅਸੀਂ ਇਸ 'ਤੇ ਰਾਜਨੀਤੀ ਕਰ ਰਹੇ ਹਾਂ ਇਹ ਜਿਹੜਾ ਆਪਣੇ ਇੰਦਰਾ ਗਾਂਧੀ ਦੇ ਅਸੈਸੀਨੇਸ਼ਨ ਤੋਂ ਬਾਅਦ ਇਮੀਡੀਏਟਲੀ 2 ਦਿਨ ਤੱਕ ਪੁਲਿਸ ਨੇ ਚੁੱਪ ਰਹਿਣਾ ਕਿਸੇ ਦੀ FIR ਨਾ ਕੱਟਣੀ ਕਿਸੇ ਦੀ DDR ਨਾ ਕੱਟਣੀ ਕੋਈ ਰੋਜ਼ ਨਾਮਚਾ ਨਾ ਭਰਨਾ ਪ੍ਰੈਸ ਮੀਡੀਆ ਜਿਹੜਾ ਗਵਰਨਮੈਂਟ ਦੇ ਕੰਟਰੋਲ ਸੀ ਉਹਨੇ ਜਮ੍ਹਾਂ ਸ਼ਟਡਾਊਨ ਹੋ ਜਾਣਾ ਬੰਦ ਹੋ ਜਾਣਾ ਕਿਸੇ ਨੇ ਆਵਾਜ਼ ਨਹੀਂ ਉਠਾਉਣੀ ਉਦੋਂ ਬਾਅਦ ਅੱਜ ਤੱਕ 11-12 ਕਮਿਸ਼ਨ ਬਿਠਾਏ ਜਾਣੇ ਕਈ ਕਮਿਸ਼ਨ ਤਾਂ ਉਹਨਾਂ ਕਮੇਟੀਆਂ ਕਮਿਸ਼ਨ ਰਿਪੋਰਟ ਆਉਣ ਤੋਂ ਪਹਿਲਾਂ ਹੀ ਵਾਈਂਡ ਅਪ ਕਰ ਦੇਣੇ ਬੰਦ ਕਰ ਦੇਣੇ ਇਹ ਸਾਰਾ ਕੁਛ ਦਰਸਾਉਂਦਾ ਉਹਨਾਂ ਜਿਹੜਾ ਵੀ ਕੁਛ ਹੋਇਆ ਇਹ ਇੱਕ ਸਰਕਾਰੀ ਤੰਤਰ ਦੀ ਪ੍ਰੋਪਰ ਪਲੈਨਿੰਗ ਅਤੇ ਵਿਉਂਤਬੰਦੀ ਨਾਲ ਹੋਇਆ ਅੱਜ ਸਾਡੇ ਦੇਸ਼ ਦੀ ਨਹੀਂ ਜਿੱਥੇ ਮਨਿਓਰਟੀ ਅਤੇ ਮਜੋਰਟੀ ਅਤੇ ਮਨਿਓਰਟੀ ਕੰਪਲੈਕਸ ਆ ਉਹਨੇ ਸਾਰੇ ਦੇਸ਼ਾਂ ਦੀ ਡੈਮੋਕ੍ਰੇਸੀ ਦੇ ਵਿੱਚ ਇਹ ਪ੍ਰੋਬਲਮ ਆ ਵੀ ਮਨਿਓਰਟੀ ਨੂੰ ਬੁਰੀ ਤਰ੍ਹਾਂ ਨਾਲ ਲਤਾੜਿਆ ਜਾ ਰਿਹਾ ਖਤਮ ਕੀਤਾ ਜਾ ਰਿਹਾ ਵਾ ਅੱਜ ਵੀ ਜਿਹੜੇ ਸਾਡੇ ਮਨਿਓਰ ਦੋਗਲੇ ਜਿਹੜੇ ਸਾਡੇ ਵਿੱਚੋਂ ਸੀਗੇ ਉਹਨਾਂ ਨੇ ਆਪਣੀ ਹੀ ਜਮਾਤ ਮਨਿਓਰਟੀ 'ਤੇ ਰਾਜਨੀਤੀ ਕੀਤੀ ਅਤੇ ਆਪਣਾ ਜਿਹੜਾ ਰਾਜਨੀਤੀ ਸੀ ਉਹਨੂੰ ਚਮਕਾਈ ਅਤੇ ਮਜੋਰਟੀ ਦਾ ਤਾਂ ਇਹ ਸੀਗਾ ਹੀ ਸੀਗਾ ਇਹਨੂੰ ਲਤਾੜ ਦਿਉ ਚਾਹੇ ਉਹ ਸਿੱਖ ਹੋਣ ਚਾਹੇ ਉਹ ਕ੍ਰਿਸਚਨ ਹੋਣ ਚਾਹੇ ਉਹ ਮੁਸਲਿਮ ਹੋਣ ਇਹ ਸਾਰੀਆਂ ਗੱਲਾਂ ਦਾ ਇਤਿਹਾਸ ਗਵਾਹ ਬੂਟਾ ਸਿੰਘ ਬਿਲਕੁਲ ਅੱਜ ਕੀ ਹੋ ਰਿਹਾ ਇਤਿਹਾਸ ਉਸ ਚੀਜ਼ ਦਾ ਬਣਦਾ ਹੁੰਦਾ ਜਿਸ ਚੀਜ਼ ਦਾ ਇਲਾਜ ਹੋ ਜਾਵੇ ਇਹ ਇਤਿਹਾਸ ਅੱਜ ਵੀ ਜਿਉਂਦਾ ਵਾ ਇਹ ਅੱਜ ਵੀ ਜਿਹੜਾ ਇਤਿਹਾਸ ਆ ਸਾਡੇ ਹਿਰਦੇ ਬਲੂੰਦਰੇ ਜਾ ਰਹੇ ਆ ਜਦੋਂ ਵੀ ਇਹ ਮੰਥ ਇਹ ਆਉਂਦਾ 10,000 ਤੋਂ ਵੱਧ ਸਿੱਖ ਮਰ ਜਾਣੇ ਸਪੈਸ਼ਲ ਟਾਰਗੇਟ ਕੀਤੇ ਜਾਣੇ ਕਾਂਗਰਸ ਦੇ ਉੱਚ ਨਿਤੇਮਾ ਵੱਲੋਂ ਮਾਫ ਕਰਨਾ ਥੋੜਾ ਜਿਹਾ ਮੈਨੂੰ ਸਬਮਿਟ ਕਰ ਲੈਣ ਦਿਓ ਹਾਇਰ ਕਰਕੇ ਜਾਂ ਸਲੰਮ ਏਰੀਏ ਵਿੱਚੋਂ ਉਹਨਾਂ ਲੋਕਾਂ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ ਹੋਏ ਉਹਨਾਂ ਨੂੰ ਮੋਬਲਾਈਜ਼ ਕਰਨਾ ਇੱਕ ਜਿਵੇਂ ਅੱਗ ਲੰਘਦੀ ਹੁੰਦੀ ਆ ਜੰਗਲ ਦੇ ਵਿੱਚ ਦੀ ਉਸ ਤਰ੍ਹਾਂ ਇੱਕ ਮੂਵ ਨੇ ਜਾਣਾ ਸਿੱਖ ਬੰਦਾ ਦਿਸਣਾ ਉਹਨੂੰ ਮਾਰ ਦੇਣਾ ਜਨਾਨੀਆਂ ਨੂੰ ਬੇਪਤ ਕਰ ਦੇਣਾ ਇਹ ਬੜਾ ਵਿਉਂਤ ਦੇ ਨਾਲ ਸਾਰਾ ਕੁਛ ਹੋਇਆ ਸੀਗਾ ਉਹਨਾਂ ਹੀ ਬੰਦਿਆਂ ਦੀਆਂ ਲੁੱਟੀਆਂ ਹੋਈਆਂ ਦੁਕਾਨਾਂ ਦੇ ਜਿਹੜੇ ਸਮਾਨ ਸੀਗੇ 10 ਦਿਨਾਂ 'ਚ ਮਹੀਨੇ 'ਚ ਉਹਦੀ ਅੱਧੇ ਤੋਂ ਵੀ ਘੱਟ 'ਤੇ ਸੇਲ ਲੱਗ ਜਾਣੀ ਪਰ ਸਰਕਾਰ ਨੇ ਚੁੱਪ ਰਹਿਣਾ ਕਿਸੇ ਨੇ ਕੋਈ ਐਕਸ਼ਨ ਨਾ ਕਰਨਾ KP ਸਿੰਘ ਜੀ ਇਹ ਛੋਟੀਆਂ ਗੱਲਾਂ ਨਹੀਂ ਮੈਂ ਦੁਬਾਰਾ ਫਿਰ ਉੱਥੇ ਹੀ ਆਉਣਾ ਬਈ ਇਸ ਜਿਹੜੀ ਬਿਮਾਰੀ ਦਾ ਇਲਾਜ ਆ ਕੋਰਟਾਂ 'ਚ ਤਾਂ ਅਸੀਂ ਪ੍ਰਲੋਂਗ ਕਰ ਰਹੇ ਹਾਂ ਅਸਲ 'ਚ ਜਦੋਂ ਸਵੱਛ ਰਾਜਨੀਤੀ ਆ ਜੂ ਕੋਈ ਸਟੇਟਸਮੈਨ ਇਸ ਕੰਟਰੀ 'ਚ ਆ ਜੂ ਜਿਹੜਾ ਵਾਕਿਆ ਹੀ ਦਿਲੋਂ ਚਾਹੂ ਬਈ ਹਿਊਮਨ ਰਾਈਟਸ ਦੀ ਵੈਲਿਊ ਕੀਤੀ ਜਾਵੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ ਕਿਉਂਕਿ ਮਾਫ ਕਰਨਾ ਲੇਟੈਸਟ ਕਮਿਸ਼ਨ ਕਮੇਟੀ ਜਿਹੜਾ ਆਪਾਂ SN ਡੀਂਗਰਾ ਵੀ ਜਨਵਰੀ 'ਚ ਬੈਠੀ ਸੀ ਬੌਂਡ ਕੀਤਾ ਗਿਆ ਸੀ 186 ਕੇਸ ਜਿਹੜੇ 1984 ਦੇ ਬੰਦ ਕਰਤੇ ਸੀ ਵੀ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ 2 ਮਹੀਨਿਆਂ ਵਿੱਚ ਰਿਪੋਰਟ ਦੇਵੋ ਅੱਜ ਜਨਵਰੀ ਤੋਂ ਲੈ ਕੇ
मेरे हिसाब नाल नवंबर चढ़ गया वा ते 9-10 महीने हो गए अज तक उस कमीशन की भी कोई रिपोर्ट नहीं आई। यह सिर्फ तो सिर्फ साडियां भावनावां नूं सिखां दीआं भावनावां नूं कट गिणतियां दीआं भावनावां नूं डेमोक्रेसी के नाँ उत्ते एक मजोरिटी वल्लों निचोड़िया जोड़िया बहुत वड्डियां गल्लां बहुत वड्डियां गल्लियां गल्लां कहियां तुसीं वैसे आपदी पार्टी सरकार नूं तुसीं उहदे पुछियो तुसीं उहनां लई की कीता। ब्रेक तों वापस आवांगे। डॉक्टर गुरदर्शन सिंह ढिल्लों की टिप्पणी हजे लैनी है कि 84 सिर्फ सियासी है, असीं दुख जता के अपनी जिम्मेवारी तो मुक्त हो सकांगे, सिर्फ सियासत करते रहांगे, जदों वोटां आउंदियां उदों 84 का मुद्दा असीं चक लैंदे हां, जो नवंबर आउंदी है उदों 84 नूं याद कर लैंदे हां, इस तों अगे की हैगा। ब्रेक तों वापस आ रहे हां। 34 साल बाद भी 84 सिख नसलकुशी का इंसाफ किसने नहीं दिता? डॉक्टर लो 84 सिर्फ सियासी रह जाएगी, इंसाफ नहीं मिलेगा, क्योंकि हुण तां सियासत भी कहन लग पई है बेबस। देखो 84 का जिहड़ा घटनाक्रम है इतना दुखदाई है, जे इस नूं चंगी तरह ध्यान नाल पढ़ो तुसीं बेचैन हो जाने हो, नींद तुसीं गवा बैठते हो, परेशानी दे विच तुसीं चले जाने हो। ਇਹ ਦੋਨਾਂ ਮੁਲਕਾਂ ਦੀ ਜਿਹੜੀ ਬੁਨਿਆਦ ਆ ਨਾ, ਪਾਕਿਸਤਾਨ ਅਤੇ ਹਿੰਦੁਸਤਾਨ ਦੀ ਆ, ਭਾਰਤ ਜਿਹਨੂੰ ਕਹਿ ਲਓ, ਇੰਡੀਆ ਕਹਿ ਲਓ, ਜੋ ਮਰਜ਼ੀ ਕਹਿ ਲਓ, ਨਿਰਦੋਸ਼ਾਂ ਦੇ ਲੱਖਾਂ ਨਿਰਦੋਸ਼ਾਂ ਦੇ ਖੂਨ ਦੇ ਉੱਤੇ ਬੁਨਿਆਦ ਬਣੀ ਹੋਈ ਆ ਪਾਕਿਸਤਾਨ ਦੀ ਅਤੇ ਹਿੰਦੁਸਤਾਨ ਦੀ। ਜਿਹੜਾ 1947 ਆ, ਗੌਰਮੈਂਟ ਦੇ ਸਟੈਟਿਸਟਿਕਸ ਦੇ ਮੁਤਾਬਕ 10 ਲੱਖ ਤੋਂ ਵੱਧ ਬੇਗੁਨਾਹ ਹਿੰਦੂ ਸਿੱਖ ਮੁਸਲਮਾਨ ਮਾਰੇ ਗਏ, ਔਰ ਦੋਨਾਂ ਧਿਰਾਂ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵੀ ਅਤੇ ਇੱਥੇ ਇੰਟਰਮ ਗਵਰਨਮੈਂਟ ਆ, ਉੱਥੇ ਦੇ ਹੋਮ ਮਿਨਿਸਟਰ ਅਤੇ ਪ੍ਰਾਈਮ ਮਿਨਿਸਟਰ ਨੂੰ ਇਸ ਗੱਲ ਲਈ ਜ਼ਿੰਮੇਵਾਰ, ਨਾ ਇੱਧਰ ਠਹਿਰਾਇਆ ਗਿਆ ਮੁਸਲਮਾਨਾਂ ਦੇ ਕਤਲੋਗਾਰਤ ਲਈ, ਨਾ ਹਿੰਦੂਆਂ ਦੇ ਸਿੱਖਾਂ ਦੇ ਕਤਲੋਗਾਰਤ ਲਈ ਉੱਥੇ ਠਹਿਰਾਇਆ ਗਿਆ। ਜਿਸ ਮੁਲਕ ਦੀ ਬੁਨਿਆਦ ਹੀ ਨਿਰਦੋਸ਼ਾਂ ਦੇ ਖੂਨ ਦੇ ਉੱਤੇ ਹੋਵੇ, ਉਹਦੇ ਵਿੱਚ ਇਸੇ ਤਰ੍ਹਾਂ ਦੀਆਂ ਇਵੈਂਟਸ ਜਿਹੜੀਆਂ ਹੁੰਦੀਆਂ ਰਹਿਣਗੀਆਂ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਉਹਨਾਂ ਨੂੰ ਠਹਿਰਾਇਆ ਨਹੀਂ ਜਾ ਸਕਦਾ। ਇਹ ਜਿਹੜਾ 1984 ਨਵੰਬਰ ਦਾ ਔਰਗੇਨਾਈਜ਼ਡ ਮੈਸੇਕਰ ਹੈ, ਔਰਗੇਨਾਈਜ਼ਡ ਜੈਨੋਸਾਈਡ ਆ, ਔਰਗੇਨਾਈਜ਼ਡ ਵਰਲਡ ਆ ਮੇਰਾ, ਜਿਹਦੀ ਬਹੁਤ ਤਿਆਰੀ ਕੀਤੀ ਗਈ ਪਹਿਲਾਂ ਤੋਂ, ਔਰ ਗਨ ਪਾਊਡਰ ਪ੍ਰੋਵਾਈਡ ਕੀਤਾ ਗਿਆ ਜਿਹਨਾਂ ਲੋਕਾਂ ਨੇ ਅਟੈਕ ਕਰਨਾ ਸੀ, ਉਹਨਾਂ ਦੇ ਘਰਾਂ ਦੇ ਐਡਰੈਸਿਸ, ਕਿਹੜੇ ਘਰ ਦੇ ਵਿੱਚ ਸਿੱਖ ਟੈਨੈਂਟ ਆ, ਕਿਹੜੇ ਘਰ ਦਾ ਸਿੱਖ ਮਾਲਕ ਆ ਅਤੇ ਦੂਜੇ ਟੈਨੈਂਟ ਆ ਨੌਨ ਸਿੱਖ, ਉੱਤੇ ਹਰ ਚੀਜ਼ ਦੀ ਡਿਟੇਲ ਪ੍ਰੋਵਾਈਡ ਕੀਤੀ ਗਈ ਉਹਨਾਂ ਲੋਕਾਂ ਨੂੰ। ਮੈਂ ਥੋੜ੍ਹਾ ਐਡ ਆਨ ਕਰ ਦਵਾਂ ਤੁਹਾਡੇ ਸਵਾਲ ਦੇ, ਤੁਸੀਂ ਕਹਿ ਰਹੇ ਹੋ ਔਰਗੇਨਾਈਜ਼ਡ ਜੈਨੋਸਾਈਡ ਸੀ, ਐਬਸੋਲੂਟ। ਮੇਰਾ ਸਵਾਲ ਇਹ ਹੈ ਕਿ ਉਦੋਂ ਔਰਗੇਨਾਈਜ਼ ਸੀ, 34 ਸਾਲ ਬਾਅਦ ਕੌਮ ਨੂੰ ਕਿੰਨੇ ਔਰਗੇਨਾਈਜ਼ ਨਹੀਂ ਹੋ ਦਿੱਤਾ ਕਿ ਉਹ ਇਨਸਾਫ ਲੈ ਸਕੇ? ਉਹ ਦੇਖੋ, ਜਦੋਂ ਉਸ ਦੇ ਵਿੱਚ ਸਾਰੀ ਜਿਹੜੀ ਹਿੰਦੂ ਮਾਨਸਿਕਤਾ ਉਹ ਇਨਵੋਲਵ ਆ, ਮੈਂ ਸਿੱਧੇ ਤੌਰ 'ਤੇ, ਮੈਂ ਤਾਂ ਬੜਾ ਫਰੈਂਕ ਓਨੈਸਟ ਸਟੇਟ ਗੱਲ ਕਰਦਾ ਜੋ ਮੈਨੂੰ ਸਮਝ ਹੋਵੇ, ਬੀਜੇਪੀ ਵਾਲਿਆਂ ਦੇ ਉੱਤੇ 48 ਕੇਸ ਆ, ਬੀਜੇਪੀ ਅਤੇ RSS ਵਾਲਿਆਂ 'ਤੇ ਜਿਹੜੇ ਰਜਿਸਟਰ ਹੈਗੇ ਆ, FIR ਜਿਹੜੀਆਂ ਰਜਿਸਟਰ ਹਲੇ ਤੱਕ ਦਿੱਲੀ ਦੀਆਂ ਕੁਤਵਾਲੀਆਂ ਅਤੇ ਹੋਰ ਪੁਲਿਸ ਸਟੇਸ਼ਨਾਂ ਦੇ ਵਿੱਚ, ਉਹਦੇ ਵਿੱਚ ਕੋਈ ਕਿਸੇ ਦਾ ਫਰਕ ਨਹੀਂ, ਚਾਹੇ ਉਹ ਕਾਂਗਰਸ ਆ, ਚਾਹੇ ਦੂਸਰੇ ਪਾਸੇ ਬੀਜੇਪੀ ਆ, ਚਾਹੇ ਤੀਸਰੇ ਪਾਸੇ RSS ਆ, ਕੋਈ ਸਾਰੀਆਂ ਹਿੰਦੂ ਆਰਗੇਨਾਈਜੇਸ਼ਨ, ਜੇ ਮੇਰੀ ਗੱਲ ਸੁਣ ਲਓ, ਜੇ ਵਾਜਪਾਈ ਉੱਥੇ ਬੈਠਾ ਸੀ ਉਸ ਵੇਲੇ ਦਿੱਲੀ ਦੇ ਵਿੱਚ, ਜਿਹੜਾ ਜਿਹਨੂੰ ਕਿਹਾ ਜਾਂਦਾ ਵੀ ਬਹੁਤ ਸੁਹਿਰਦ ਲੀਡਰ ਸੀ, ਬਹੁਤ ਹਿਊਮਨ, ਅੱਛਾ ਹਿਊਮਨ ਬੀਂਗ ਸੀ, ਜੇ ਉਹ ਦਿੱਲੀ ਦੀ ਸੜਕ ਦੇ ਉੱਤੇ ਖੜਾ ਹੋ ਕੇ ਕਹਿ ਦਿੰਦਾ ਆਓ ਨਿਕਲੋ ਬਾਹਰ, ਮੈਂ ਕਿਸੇ ਇੱਕ ਸਿੱਖ ਦੇ ਉੱਤੇ ਲਾਠੀ ਨਹੀਂ ਚੱਲਣ ਦੇਣੀ, ਮੈਂ ਸਮਝਦਾ ਉਹ ਰੋਕ ਸਕਦਾ ਸੀ। ਚੰਦਰ ਸ਼ੇਖਰ ਦੀ ਇਹ ਸਟੇਟਮੈਂਟ ਆ, ਸਿਆਸਤ ਹੀ ਰੋਕ ਸਕਦੀ ਸੀ ਨਾ ਡਾਕਟਰ ਲੋ, ਸਿਆਸਤ ਹੀ ਰੋਕ ਸਕਦੀ ਸੀ। ਮੇਰੀ ਬੇਨਤੀ ਤਾਂ ਸੁਣ, ਫਿਰ ਆਪਾਂ ਉਸ ਦੇ ਵਿੱਚ ਪੂਰੀ ਜਮਾਤ ਉਸ ਸਕਟਰੀ ਦੇ ਖੜੇ ਹੋਈ ਮੈਨੂੰ ਲੱਗਦਾ, ਸਾਰੀ ਜਮਾਤ ਉਸ ਦੇ ਵਿੱਚ ਹੈ। ਮੈਂ ਤੁਹਾਨੂੰ ਚੰਦਰ ਸ਼ੇਖਰ ਦੀ ਸਟੇਟਮੈਂਟ ਆਪਣੀ ਕਿਤਾਬ, ਉਹਨੇ ਕਿਸੇ ਨੇ ਨਹੀਂ ਬਚਾਇਆ, ਉਹ ਕੋਈ ਇੰਡੀਵਿਜੂਅਲਸ ਆ, ਇੰਡੀਵਿਜੂਅਲਸ ਆ, ਸੰਧੂ ਸਾਹਿਬ ਥੋੜੇ ਬਹੁਤੇ ਇੰਡੀਵਿਜੂਅਲਸ ਆ, ਉਹ ਥੋੜੇ ਬਹੁਤੇ ਇੰਡੀਵਿਜੂਅਲਸ ਹਰ ਕਮਿਊਨਿਟੀ ਦੇ ਵਿੱਚ ਹੁੰਦੇ ਆ, ਮਾਫ ਕਰਨਾ, ਮੈਸਿਵ ਸਕੇਲ 'ਤੇ ਕੋਈ ਰਿਸਪੈਕਟੇਬਲ ਲੀਡਰ ਜਿਹਦੇ ਜਿਹਦੀ ਕੋਈ ਕ੍ਰੈਡੀਬਿਲਿਟੀ ਹੁੰਦੀ, ਜਿਹਦੀ ਫੋਲੋਇੰਗ ਹੁੰਦੀ। ਹੁਣ ਚੰਦਰ ਸ਼ੇਖਰ ਦੀ ਸਟੇਟਮੈਂਟ ਆ, ਉਸ ਨੂੰ ਅਪਰੋਚ ਕੀਤਾ ਗਿਆ ਜਦੋਂ ਮੈਸੇਕਰ ਸਿੱਖਾਂ ਦਾ ਹੋ ਰਿਹਾ ਸੀ, ਉਹ ਕਹਿਣ ਲੱਗਿਆ ਵੀ ਮੈਂ ਇੰਦਰਾ ਗਾਂਧੀ ਦੀ ਜਿਹੜੀ ਕ੍ਰਿਮੀਨੇਸ਼ਨ ਆ ਉਸਨੂੰ ਸਪਾਇਲ ਨਹੀਂ ਕਰਨਾ ਚਾਹੁੰਦਾ, ਮੇਰੇ ਕੋਲ ਐਵੀਡੈਂਸ ਹੈ ਇਸ ਗੱਲ ਦਾ, ਮੈਂ ਐਵੀਡੈਂਸ ਆਪਣੀ ਕਿਤਾਬ ਦੇ ਚੰਦਰ ਸ਼ੇਖਰ ਦੀ ਸਟੇਟਮੈਂਟ ਦਿੱਤੇ। ਹੁਣ ਤੁਸੀਂ ਹੋਰ ਤਾਂ ਗੱਲਾਂ ਛੱਡੋ, ਚਲੋ ਛੱਡੋ ਇਹਨਾਂ ਪਾਰਟੀਆਂ ਨੂੰ, ਜੁਡੀਸ਼ਰੀ ਨੇ ਕੀ ਕੀਤਾ? ਜੁਡੀਸ਼ਰੀ ਹਿੰਦੁਸਤਾਨ ਦੀ ਇੰਨੀ ਐਕਟਿਵ ਆ, ਕਿਸੇ ਪੁਲ ਦੇ ਉੱਤੇ ਕੋਈ ਮਾੜਾ ਜਿਹਾ ਇਕੱਠ ਹੋ ਜੇ, ਕੋਈ ਟ੍ਰੈਫਿਕ ਜੈਮ ਹੋ ਜੇ, ਟੋਲ ਪਲਾਜ਼ੇ 'ਤੇ ਕੋਈ ਪ੍ਰੋਬਲਮ ਆ ਜੇ, ਇੱਕਦਮ ਜੁਡੀਸ਼ਰੀ ਆ, ਚਾਹੇ ਉਹ ਦਿੱਲੀ ਦਾ ਹਾਈ ਕੋਰਟ ਆ, ਚਾਹੇ ਉਹ ਸੁਪਰੀਮ ਕੋਰਟ ਆ, ਇੱਕਦਮ ਸੂਓ ਮੋਟੋ ਨੋਟਿਸ ਲੈ ਲੈਂਦੇ ਆ।
तीन दिन लगातार दिन रात बेकसूर लोगों का, बेगुनाह लोगों का, बच्चों का, औरतों के, उन्होंने नाल गैंगरेप होता कि फिटे मोस जुडिशरी दे। और मैं एक गल कोट करनी चाहना, रजिंदर सच्चर ने एक ट्रिब्यून दे विच आर्टिकल लिखा सी जिस वेले वह दिल्ली हाई कोर्ट का जज सी सिटिंग, उसने कहा भी मैं उसका सुओ मोटो नोटिस लैन लई दे दित्ती सरकार नूं नोटिस और रातों रात मेरा रोस्टर बदल दित्ता गया। ए ओदी मेरे कोल ओह आर्टिकल रजिंदर सच्चर दी, मेरी गल तां सुन लो तां मतलब की है इस गल ते कि जुडिशरी एग्जीक्यूटिव ते लेजिस्लेचर या कोई भी जड़ी सो कॉल्ड वड्डी पार्टी आ, चाहे वह कांग्रेस आ, चाहे वह दूसरे पासे बीजेपी आ, चाहे तीसरे पासे आरएसएस आ, और चौथी तो कोई एड्डी वड्डी पार्टी हो नहीं है, तो सारे जड़े सी वह विच नरसिम्हा राव हिंदुस्तान का होम मिनिस्टर सी, उसने ऑर्डर दे दिता आर्मी नू, आर्मी खड़ी रही, उसनू अगे ये हुक्म नहीं दिता भी जाके तुसी इस जेनोसाइड नू बंद करा दे। ईवन ज्ञानी जैल सिंह दी तां खैर कोई औकात नहीं सीगी, लेकिन मेरा मतलब कहण दा ए है, नारे लगे, नारे जो मर्जी लगे कुछ नहीं, दैट इज मीनिंगलैस। तो इस वेले उस वेले ये सिचुएशन सी कि सिखां दा सो मच सो कि बाहरले मुल्कां ने कहा भी उत्थे सर्दी सर्दी आ रही है, असीं ब्लैंकेट भेजना चाहुंदे आ, असीं होर इस किस्म दीआं, उह स्टॉप कर दित्तियां गईआं, बाहरले लोकां नूं रोक दित्ता गया भी सिखां नूं कोई शेल्टर ना देवे, सिखां नूं कोई किसे जगह अंदर ना अपने घर दे विच वसा ले, घर दे विच वाड़ ले, उहनां नूं कोई इस किस्म दी राहत ना मिल सके। इस किस्म दी किरणा इनह्यूमन ਜਿਹੜੀ ਕਿਸਮ ਦੀ ਜਿਹੜੀ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਤੇ ਮਿਲਦੀ ਨਹੀਂ। ਡਾਕਟਰ ਲੋ, ਵੈਸੇ ਮੈਂ ਤੁਹਾਨੂੰ ਰੋਕਣਾ ਚਾਹੁੰਦਾ, ਕਿਉਂਕਿ ਜਦੋਂ ਤੁਸੀਂ ਇਸ 'ਤੇ ਕਮੈਂਟ ਕਰਦੇ ਹੋ ਮੈਂ ਨਹੀਂ ਰੋਕਣਾ ਚਾਹੁੰਦਾ ਤੁਹਾਨੂੰ, ਪਰ ਧਾਰਨੀ ਸਾਹਿਬ ਤੁਸੀਂ ਤਾਂ ਰੁਕ ਸਕਦੇ ਸੀ ਜੇ ਬੀਜੇਪੀ ਆਰਐਸਐਸ 'ਤੇ 48 ਕੇਸ ਡਾਕਟਰ ਲੋ ਇੱਥੇ ਦੱਸ ਰਹੇ ਆ, ਤੁਸੀਂ ਤਾਂ ਉਹਨਾਂ ਨਾਲ ਸਿਆਸੀ ਯਾਰੀ ਪੁਗਾ ਰਹੇ ਹੋ, ਜਾਂ ਤੁਸੀਂ ਬੀਜੇਪੀ ਆਰਐਸਐਸ 'ਤੇ 48 ਕੇਸ ਹੈ ਖਾਰਜ ਕਰ ਦਿਓ ਇੱਥੇ। ਦੇਖੋ ਇਹ ਕਿਵੇਂ ਖਾਰਜ ਕਰ ਸਕਦੇ, ਇਹਨਾਂ ਦੀ ਕੀ ਔਕਾਤ? ਦੇਖੋ ਮੈਂ ਤੁਹਾਨੂੰ ਦੱਸ ਨਹੀਂ, ਗੱਲ ਇਹ ਹੈ ਵੀ ਔਕਾਤ ਦੀ ਤਾਂ ਆਪਾਂ ਗੱਲ ਨਾ ਹੀ ਕਰੀਏ ਢਿੱਲੋਂ ਸਾਹਿਬ। देखो ढिल्लों साहब दी जिहड़ियां गल्लां हैगियां इन्हां दे नाल मैं कुछ हद तक सहमत है। मैं सवाल बड़ा सीधा कीता तारे साहब, मैनूं मजबूर ना करो, मैं तुहानूं सवाल उस दूजे तरीके पुछां। मैं सवाल बड़ा सीधा कीता, बीजेपी आरएसएस ते 48 केस इन्हां ने डॉक्टर ढिल्लों ने कहा, उसका जवाब तुहाडे कोल है कि नहीं है? देखो मैं तुहानूं इह गल दसदा हां कि जिहड़ी ढिल्लों साहब ने गल कही है काफ़ी हद तक ठीक है। बिलकुल ठीक है, पर एक मॉब दी कंडीशन जिहड़ी इस तरह की बनी हुई सी जिहदे विच बहुत सारे लोग सी जिहड़े अपने रंज कढ़न वास्ते शुरू हो गए सी, और बेसिकली जिहड़ा हैगा इह इंदिरा गांधी की मौत के बदले लई जिवें उस टाइम ते एक कांग्रेस ने स्टेटमेंट दे दी। देखो इहदी जिम्मेवारी तो सारी कांग्रेस नूं लेनी पऊगी ना, चाहे बीजेपी वाला होवे, मैं कहना अकाली दल होवे, चाहे उत्ते जिहड़ा बंदा उत्थे गलत काम कर रहा उहनूं रोकणा कीने आ। जिवें इन्होंने दस्सिया कि मिलटरी नूं रोकिया गया, मिलटरी नूं ऑर्डर नहीं दित्ते गए। दूजी गल डॉक्टर ढिल्लों दी गल दे नाल मैं बिल्कुल टाइट कर रहा हां, दे रहे हो एक गल कह के मैनूं बोलण दा, सरकार उहनां दी सी उहनां रोकणा चाहीदा सी, इहदा मतलब तुसीं उहनां नूं क्लीन चिट दे रहे हो? किहनूं? बीजेपी आरएसएस नूं? नहीं नहीं, मैं किसे नूं क्लीन चिट नहीं दे रहा, क्लीन चिट तां कोटा देणगे। मैं देखो मैटर सब जुडाइस होण करके मैं इहदे ते नहीं बोलणा, पर जिहड़ी गल इहनां ने इक क्वेश्चन कीता ना जुडिशियल सिस्टम ते, मैं इहनां दे नाल बिल्कुल टाइट करदा। देखो जदों भी कोई जेनोसाइड होया या देखो एक मौत हो जाए उहदे ते जिहड़ा हैगा मर्डर दा परचा दर्ज होण ते बाद जिहड़ा हैगा उहनां बंदिआं नूं या सज़ा हो जांदी है या फांसियां हो जांदी। इस हिंदुस्तान दे विच मैं वर्ल्ड हिंदुस्तान बोल रहा, इहदे विच जदों भी मतलब ज़्यादा लोकां दा कतल होया, चाहे वह हरियाणे दे विच जाट अंदोलन दे विच होया, चाहे वह ऑपरेशन ब्लू स्टार दौरान होया, चाहे इस 84 वाले की गल कर लो, चाहे होर दी आपां गल कर लीए, कदे आ हुण ला लो कहाट दी, किसे नूं तुसीं देख लो कदे किसे दा बाल बिंगा नहीं होया, क्योंकि सारी दी सारी जिहड़ी हैगी आ उहदे विच सियासत जिहड़ी इनवॉल्व हो जांदी है। और जुडिशरी ने
ਸੁੱਤੀ ਪਈ ਹੁੰਦੀ ਹੈ। ਸਿਆਸਤ ਛੱਡ ਦੋ ਨਾ, ਕਿਸੇ ਸਿਆਸਤ ਛੱਡ ਦੋ ਫਿਰ ਤੁਸੀਂ ਲੋਕ ਸਾਰੇ, ਸੁਣੋ ਇੱਕ ਵਾਰ, ਸਿਆਸਤ ਛੱਡ ਦੋ ਫਿਰ ਜੇ ਨਹੀਂ ਹੱਲ ਹੋ ਸਕਦਾ ਨਾ, ਸਿਆਸਤ ਛੱਡ ਦੋ ਫਿਰ ਤੁਸੀਂ ਸਾਰੇ। ਮੈਂ ਇੱਕ ਗੱਲ ਦੱਸਦਾ, ਕਿਉਂ ਸਿਆਸਤ ਕਰਦੇ ਪਏ? ਮੈਂ ਤੁਹਾਨੂੰ ਦੱਸਦਾ, ਇਹਨਾਂ ਨੇ ਗੱਲ ਸ਼ੁਰੂ ਕਰੀ ਸੀ ਹਿੰਦੁਸਤਾਨ ਪਾਕਿਸਤਾਨ ਤੋਂ, ਬਿਲਕੁਲ ਇਹਨਾਂ ਦੀ ਗੱਲ ਸਹੀ ਸੀ ਉਹ ਜਿਹੜਾ ਕੁਛ ਵੀ ਹੋਇਆ। ਪਰ ਅੱਜ ਅਸੀਂ ਇੱਕ ਗੱਲ ਕਰਦੇ ਹਾਂ ਕਿ ਜਦ ਪਾਕਿਸਤਾਨ ਦੇ ਵਿੱਚ ਇੱਕ ਗੱਲ ਹੋਈ, ਉੱਥੇ ਦੀ ਸੁਪਰੀਮ ਕੋਰਟ ਨੇ ਐਸੇ ਫੈਸਲੇ ਲਏ, ਸਾਡੇ ਵਾਲੇ ਸੁੱਤੇ ਪਏ ਆ। ਜੇ ਮਾੜੀ ਜੀ ਗੱਲ ਹੋ ਜਾਂਦੀ ਆ ਕਿਤੇ, ਆ ਦੇਖੋ ਮਾਈਨਿੰਗ ਦੀ ਗੱਲ ਹੁੰਦੀ ਆ, ਉੱਥੇ ਤਾਂ ਆਪਣਾ ਸਿਸਟਮ ਲੈ ਕੇ ਡਾਈਵਰਟ ਕਰਦੇ। ਬ੍ਰੇਕ ਲੈਣਾ, ਬ੍ਰੇਕ ਤੋਂ ਬ੍ਰੇਕ ਲੈਣਾ, ਵਾਪਸ ਆਵਾਂਗੇ। ਕਾਂਗਰਸ ਅੱਗੇ ਸਵਾਲ ਜ਼ਰੂਰ ਰੱਖਣਾ ਹੈਗਾ ਕਿ ਬੀਜੇਪੀ ਆਰਐਸਐਸ ਕਿੰਨਾ ਹਿੱਸੇਦਾਰ ਸੀਗੇ ਉਸ ਦੇ ਵਿੱਚ, ਕਾਂਗਰਸ ਕੀ ਉਹਨਾਂ ਨੂੰ ਬਚਾਉਂਦੀ ਰਹੀ ਹੈ ਜਾਂ ਉਹ ਕਾਂਗਰਸ ਨੂੰ ਬਚਾਉਂਦੇ ਰਹੇ ਆ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਾਂਗੇ ਜ਼ਰੂਰ। 34 ਸਾਲ ਬਾਅਦ ਵੀ 84 ਸਿੱਖ ਨਸਲ ਕੁਛ ਦਾ ਇਨਸਾਫ ਕਿਸ ਨੇ ਨਹੀਂ ਦਿੱਤਾ? ਡਾਕਟਰ ਲੋ ਮੈਂ ਆ ਰਿਹਾ ਤੁਹਾਡੇ ਕੋਲ, ਇੱਕ ਡਾਕਟਰ ਤਾਰਾ ਸੰਧੂ, ਮੈਂ ਤੁਹਾਡੇ ਤੋਂ ਸਵਾਲ ਜ਼ਰੂਰ ਲੈਣਾ। ਡਾਕਟਰ ਤਾਰਾ ਸੰਧੂ, ਬੀਜੇਪੀ ਆਰਐਸਐਸ ਦੀ ਭੂਮਿਕਾ ਰਹੀ ਹੈ ਇਸ ਵਿੱਚ? 48 ਕੇਸ ਉਹਨਾਂ 'ਤੇ ਹੈ ਜੀ, ਇਹਦਾ ਮਤਲਬ ਕਾਂਗਰਸ ਉਹਨਾਂ ਨੂੰ ਬਚਾਉਂਦੀ ਰਹੀ? ਨਹੀਂ, ਮੈਂ ਜਿਹੜੀ ਗੱਲ ਕਰਦਾ, ਤੁਸੀਂ ਇੱਕ ਚੀਜ਼ ਨੂੰ ਬਿਲਕੁਲ ਹੀ ਇਗਨੋਰ ਕਰ ਰਹੇ ਹਾਂ ਡਿਸਕਸ਼ਨ ਦੇ ਵਿੱਚੋਂ। ਜਦੋਂ ਪੰਜਾਬ ਦੇ ਵਿੱਚ ਬਲਿਊ ਸਟਾਰ ਤੋਂ ਪਹਿਲਾਂ ਜਿਹੜਾ ਵਾਤਾਵਰਨ ਬਣਿਆ ਪੰਜਾਬ ਪ੍ਰੋਬਲਮ ਦਾ, ਉਹਨੇ ਸਿੱਖਾਂ ਦਾ ਇਮੇਜ ਪੰਜਾਬ ਤੋਂ ਬਾਹਰ ਟੋਟਲੀ ਧੁੰਦਲਾ ਕਰ ਦਿੱਤਾ, ਨੰਬਰ 1। ਔਰ ਐਡੀ ਫਰਟਾਈਲ ਲੈਂਡ ਤਿਆਰ ਹੋ ਗਈ ਸਿੱਖਾਂ ਦੇ ਖਿਲਾਫ, ਜਿਹਦਾ ਫਾਇਦਾ ਇਹ ਜਿਹੜੇ, ਚਾਹੇ ਉਹ ਕਾਂਗਰਸ ਵਿਚਲੇ ਐਂਟੀ ਸਿੱਖ ਕਮਿਊਨਲ ਸੀ, ਚਾਹੇ ਉਹ ਬੀਜੇਪੀ ਵਿੱਚ ਸੀ, ਇਹ ਸਾਰੇ ਦੇਸ਼ 'ਚ ਐਟਮੋਸਫੀਅਰ ਬਣਿਆ। ਮੈਂ ਤੁਹਾਨੂੰ ਉਦਾਹਰਣ ਦੇਣੀ ਚਾਹੁੰਦਾ, ਸੀ ਸੰਤ ਜਰਨੈਲ ਸਿੰਘ ਪਿੰਡਰਾਂਵਾਲਾ ਜ਼ਿੰਮੇਵਾਰ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਜ਼ਿੰਮੇਵਾਰ ਸੀ, ਬਾਦਲ ਹੋਣੀ ਜ਼ਿੰਮੇਵਾਰ ਸੀ, ਇਹਨਾਂ ਨੇ ਉਹਨੂੰ ਵਿੱਚੋਂ ਤੁਸੀਂ ਕਿੰਨਾ ਯਾਰੀਆਂ ਪਕਾਈਆਂ ਤੁਸੀਂ ਉਸ ਵਾਤਾਵਰਨ ਨੂੰ ਇਗਨੋਰ ਕਰਦੇ ਆ। ਉਹ ਵਾਤਾਵਰਨ ਦੇ ਕਰਕੇ ਇਹ ਸਾਰਾ ਕੁਝ ਹੋਇਆ? ਹਾਂ ਹੋਇਆ। ਡਾਕਟਰ ਢਿੱਲੋਂ, ਡਾਕਟਰ ਢਿੱਲੋਂ ਤੁਹਾਡੇ ਕੋਲ ਆਉਂਗਾ, ਮੈਂ ਆ ਰਿਹਾ ਬੁੱਢਾ ਸਿੰਘ ਬਰਾਕੀ ਆ ਰਿਹਾ ਤੁਹਾਡੇ ਕੋਲ। ਡਾਕਟਰ ਢਿੱਲੋਂ, ਉਸ ਵਾਤਾਵਰਨ ਦੀ ਵਜ੍ਹਾ ਕਰਕੇ ਐਡਾ ਵੱਡਾ ਦੁਖਾਂਤ ਵਾਪਰਿਆ ਸਿੱਖਾਂ ਤੇ? ਨਹੀਂ ਨਹੀਂ, ਮੈਂ ਇੱਕ ਗੱਲ ਸੰਧੂ ਸਾਹਿਬ ਨੂੰ ਤੇ ਆਪਣੇ ਇੱਧਰ ਬੈਠੇ ਮੇਰੇ ਖੱਬੇ ਪਾਸੇ ਅਕਾਲੀ ਦਲ ਦੇ ਵਰਤਾਰੇ, ਹਾਂਜੀ, ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, 3 ਪੋਲੀਟੀਕਲ ਮਰਡਰ ਹੋਏ ਆ ਹਿੰਦੁਸਤਾਨ ਦੇ ਵਿੱਚ ਆਫਟਰ 1947, ਜੋ ਦੇਸ਼ ਸੋ ਕਾਲਡ ਆਜ਼ਾਦ, ਮੈਂ ਇਹਨੂੰ ਆਜ਼ਾਦ ਨਹੀਂ ਕਹਿੰਦਾ, ਟ੍ਰਾਂਸਫਰ ਆਫ ਪਾਵਰ ਹੋਈ। ਇੱਕ ਗਾਂਧੀ ਦਾ ਮਰਡਰ ਹੋਇਆ, ਮਹਾਰਾਸ਼ਟਰ ਦਾ ਬ੍ਰਾਹਮਣ ਚਿਤਵਨ ਬ੍ਰਾਹਮਣ, ਉਸ ਨੇ ਗੋਡਸੇ ਨੇ ਮਰਡਰ ਕੀਤਾ, ਇੱਕ ਵੀ ਮਹਾਰਾਸ਼ਟਰ ਦੀ ਚਿੜੀ ਨੂੰ ਨਹੀਂ ਮਾਰ ਸਕੇ, ਬੰਦੇ ਨੂੰ ਤਾਂ ਕੀ ਮਾਰਨਾ ਸੀ। ਗੋਡਸੇ ਦੀ ਟ੍ਰਾਇਲ ਹੋਈ, ਕੈਮਰੇ ਦੇ ਵਿੱਚ ਉਸਨੂੰ ਮਤਲਬ ਸਜ਼ਾਏ ਮੌਤ ਹੋ ਗਈ ਫਾਂਸੀ ਦੀ। ਰਾਜੀਵ ਗਾਂਧੀ ਦਾ ਮਰਡਰ ਹੋਇਆ, ਸ਼ਰੇਆਮ ਹੋਇਆ, ਤਾਮਿਲੀਅਨਸ ਨੇ ਕੀਤਾ ਔਰ ਉਹਨਾਂ ਨੇ ਓਨ ਵੀ ਕੀਤਾ ਉਸ ਮਰਡਰ ਨੂੰ। ਇੱਕ ਵੀ ਤਾਮਿਲੀਅਨ ਦੀ ਚੀਚੀ ਦੇ ਉੱਤੇ ਇੱਕ ਤੁਬਕਾ ਨਹੀਂ ਖੂਨ ਦਾ ਵਗਣ ਦਿੱਤਾ ਅਗਲਿਆਂ ਨੇ। ਪਰ ਇਹ ਗੱਲ ਕਹਿ ਦੇਣੀ ਵੀ ਸਿੱਖ ਜ਼ਿੰਮੇਵਾਰ ਆ, ਜਿਵੇਂ ਸੰਧੂ ਸਾਹਿਬ ਕਹਿ ਰਹੇ ਆ, ਇਹ ਕਹਿ ਰਹੇ ਸੀ ਸਿੱਖ ਇਸ ਦੇ ਵਿੱਚ ਕੋਈ ਜ਼ਿੰਮੇਵਾਰ ਨਹੀਂ। ਚਲੋ ਚਲੋ, ਉਹ ਕਹਿ ਰਹੇ ਸੁਣ ਲਓ ਸਾਹਿਬ ਸੁਣ ਲਓ ਤਾਮਿਲੀਅਨਸ ਨੂੰ ਵੀ ਇਸੇ ਤਰੀਕੇ ਨਾਲ ਇਲੀਨੇਟ ਕੀਤਾ, ਇੰਡੀਅਨ ਪ੍ਰੈਸ ਨੇ ਵੀ ਕੀਤਾ, ਇੰਡੀਅਨ ਮੀਡੀਆ ਨੇ ਵੀ ਕੀਤਾ, ਇੰਡੀਅਨ ਸਟੇਟ ਨੇ ਵੀ ਕੀਤਾ, ਵੀ ਉਹ ਐਂਟੀ ਇੰਡੀਆ ਐਂਟੀ ਦਿੱਲੀ ਆ, ਉਹ ਨਵੀਂ ਇੱਕ ਸਟੇਟ ਫਾਰਮ ਕਰਨ ਲੱਗੇ ਆ ਔਰ ਸ਼੍ਰੀਲੰਕਾ ਦੇ ਵਿੱਚ ਵੀ ਉਹ ਤਾਮਿਲ ਸਟੇਟ ਫਾਰਮ ਕਰ ਰਹੇ ਆ। ਤੋ ਇਸ ਲੇਕਿਨ ਉੱਥੇ ਜਿਸ ਦਿਨ ਰਾਜੀਵ ਗਾਂਧੀ ਦਾ ਮਰਡਰ ਹੁੰਦਾ, ਉੱਥੇ ਰੌਲਾ ਇਹੀ ਪੈ ਗਿਆ ਸਾਰੇ ਹਿੰਦੁਸਤਾਨ 'ਚ ਵੀ ਸ਼ਾਇਦ ਸਿੱਖਾਂ ਨੇ ਮਾਰਿਆ ਉਹਨੂੰ, ਲੇਕਿਨ ਮਾਰਿਆ ਤਾਂ ਉਹਨਾਂ ਨੇ ਤਾਂ ਜਦੋਂ ਓਨ ਕਰ ਲਿਆ ਤਾਂ ਗੱਲ ਹੀ ਸਾਫ਼ ਹੋ ਗਈ। ਇੱਕ ਵੀ ਤਾਮਿਲੀਅਨ ਦੀ ਚੀਚੀ ਚੋਂ ਇੱਕ ਤੁਬਕਾ ਖੂਨ ਦਾ ਨਹੀਂ ਨਿਕਲਣ ਦਿੱਤਾ। ਮੈਂ ਇੱਕ ਗੱਲ ਦੱਸ, ਇਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਕਿ ਜਿਹੜਾ ਪੰਜਾਬ 'ਚ ਮੋਰਚਾ ਲੱਗਿਆ ਸੀ SYL ਦੇ ਉੱਤੇ, ਕਪੂਰੀ ਤੋਂ ਚੱਲਿਆ ਮੋਰਚਾ 1982 ਅਪ੍ਰੈਲ ਦੇ ਵਿੱਚ, ਫਿਰ ਅਸੈਂਬਲੀ ਘੇਰੀ। ਸੁਣ ਤਾਂ ਲਓ, ਪੇਸ਼ੈਂਸ ਹੈ, ਪੇਸ਼ੈਂਸ ਜਾਂ ਤੁਸੀਂ ਬੋਲੋ, ਮੈਂ ਚੁੱਪ ਕਰ ਲਾਂ।
उस मोर्चे वाधे देख के मतलब वह धर्म युद्ध मोर्चे फिर लॉ एंड ऑर्डर चो कन्वर्ट हो गया। गवर्नमेंट ऑफ इंडिया की स्ट्रैटेजी सी क्योंकि पानिया के इशू के उत्ते इस किस्म की कंस्टीट्यूशनल इनजस्टिस कर चुके सी और कर रहे सी इंदिरा गांधी खास तौर के उत्ते रीऑर्गेनाइजेशन एक्ट के तीन क्लॉजिज इंडक्ट करते हैं 78, 79 और 80 जेडियां अनकॉन्स्टिट्यूशनल सीगियां गैर विधानिक सीगियां वह सारी चीज़ को डाइवर्ट करके उदा एक पोलीटिकल इंटरेस्ट से इंदिरा गांधी का भी सारी ये सिचुएशन है जी उसनों असी लॉ एंड ऑर्डर कन्वर्ट करते एंड दे सक्सीडिड इन दैट। तो उस तो बाद अल्टीमेटली वो सारी सिचुएशन की जी बैकग्राउंड सी जिस चीज़ तो इशू शुरू होया सी उस इशू नू बिल्कुल कैमोफ्लेज कर दिता लॉ एंड ऑर्डर च कन्वर्ट करके ताड़ मुक्की इधरों गोलियां चल गई उधरों गोलियां चल गई जिम्मे अक्सर इंदिरा गांधी ने अवार्ड दिता उस वेले ज्ञानी जैल सिंह पंजाब के चीफ मिनिस्टर से जिहड़ा गैर विधानिक सी अनकंस्टीट्यूशनल सी एग्जैक्टिव ऑर्डर पाणियां दे उत्ते दित्ता नहीं जा सकता सी ये कंस्टीट्यूशनल मैटर सी। उस अवार्ड दे अगेंस्ट जिहड़े लोग सी पंजाब दे उह सुप्रीम कोर्ट दे कोल गए थ्रू मुरारजी देसाई। आई मस्ट से ही वॉज़ ए जुडिशियस माइंड पहला जुडिशरी जॉब करते सीगे उस तो बाद उसने सारा मैटर रैफर कर दिता टू द सुप्रीम कोर्ट और फिर उस तो बाद जनता पार्टी हार गई तो इंदिरा गांधी दोबारा ताकत आ गई। उसने दरबारा सिंह दे गल दे उत्ते गूठा दे के उसनू कहा भी तू केस विड्रा कर ला जे सुप्रीम कोर्ट का फैसला आ गया जिहड़ियां तीन गैर विधानिक जिहड़ियां कंस्टीट्यूशनैलिटीज़ हैगियां वह टुट जाणगियां 78 और वह सब तो वड्डी बिटेल जिहड़ी पाणियां दे इशू दे उत्ते वह कीती दरबारा सिंह ने वह केस विड्रा करके उस तो बाद उस किस्म की जिहड़ी बिटेल आ और राजीव लौंगोवाल अकाउंट दे विच लौंगोवाल ने और आ जिहड़े अकाली सो कर ला इन्हां ने रल के ठीक है डॉक्टर लोक बुढ़ा सिंह बराकी सवाल यह है तुसीं कह रहे हो कि इन्हां दोनों सियासी वड्डियां पार्टियां ने अकाली दल बीजेपी ते कांग्रेस इन्होंने इंसाफ नहीं दिता सिखां नूं बुढ़ा सिंह बराकी ये आपस में एक दूजे ते इल्जाम लाई जांदे आ तुसीं इन्हां ते इल्जाम लाई चलो होना कुछ भी नहीं। केपी सिंह जी पहला तो पंजाब दे सुगल दे इतिहास विच तुसीं तीन वड्डे विद्वानां दा हथ पसाता मेरी तुहानूं ये रिक्वेस्ट आ भी ओह सुगल दे इतिहास नूं सुलझाउण लई साडे कोले टाइम बड़ा घट आ क्योंकि जो असीं उहनूं तोरांगे उह तां एलैबोरेट बहुत लंबी चौड़ी डिबेट मंगदी आ भी पंजाब दे घाण लई सिख कौम दे घाण लई कौण कौण ते किवें किवें जिम्मेवार सी किहड़े किहड़े कदों कदों दाड़ियां खोलदे सी ते कदों कदों दाड़ियां बंधदे सी बहुत लंबे ते वड्डे कौम दे मसले ने इह मैनूं लगदा इस डिबेट विच इस तरह उछाड़ के तां पंजाब दे इतिहास नाल बेइनसाफी आ क्योंकि उह लंबी डिबेट मंगदे आ नो डाउट कोई दो राय नहीं इहदे विच समय समय की राजनीति ने समय समय की सरकार ने 1984 तो बाद की गल मैं कर रहा वा उदू पहल छूवा वो सुगल का इतिहास अज भी पंजाब का पंजाबी जानना चाहते हैं कदों किमें की होया चाहे वह बीजेपी सी चाहे कांग्रेस ही सी सब तो माड़ा रोल अकालिया का रहा जिन्होंने कौम के अखौती लीडर बन के उन्होंने न्याय नहीं किया जस्टिस नहीं किया। जितों तक जुडिशरी की गल आई आ माफ करना मैं सबमिट करना चाहना जिहड़ा सोशल इंटरस्ट लिटीगेशन कंसैप्ट आ जां पब्लिक इंटरस्ट लिटीगेशन कंसैप्ट आ उह इंडिया दे बाद विच 1984 तो आउंदा ही बाद च आ ते मैनूं लगदा उदों जिवें ऑर्गनाइज वे दे नाल सारा कुछ डिस्ट्रॉय कीता गया सारा कुछ अटैम्प्ट कीता गया उहने उह प्लेटफॉर्म बण ही नहीं दिता। अज जुडिशरी इह सरकारां केपी सिंह जी बचा रही ने क्लोजर रिपोर्टां दे रही ने 186 केस बंद करते 246 बंद करते 250 बंद करता जुडिशरी फटकार ला रही आ अगेन कमेटियां बन रही सरकारां उस ते आपदी जिहड़ी हैगी आ प्रॉपर उस ते उदों जुडिशरी ने सेवा सही रमाई सी उदों जुडिशरी ने सेवा सही रमाई सी जिहड़े रजिंदर सच्चा दी गल करदे पे आ सुमट उदों लै सकदे सी सामने सामने कोर्टां दे सामने कतलेआम हो रिहा सीगा बुढ़ा सिंह बराकी लै सकदे सी लिया उसने केपी सिंह जी तुसीं मिस कर रहे हो धारनी साहब ने तां मिस करना ही करना वा मैं कह रिहा पब्लिक इंटरस्ट लिटिगेशन जिहड़ा कंसैप्ट सी उह हिंदुस्तान च इंडिया च इमरजी बाद च हुंदा वा उदों नहीं जी आफ्टर रजिंदर सच्चर दी अपने ही आर्टिकल अंडर हिज ओन नेम जिस दे च उसने कहा भी मैं नोटिस लिया
ਔਰ ਰਾਤੋਂ ਰਾਤ ਮੇਰਾ ਰੋਸਟਰ ਬਦਲ ਗਿਆ ਜੀ ਆਰਗੇਨਾਈਜ਼ ਸੀ ਸਭ ਕੁਝ ਇਹ ਹੋਇਆ ਵਾ ਤੇ ਜਿੱਥੋਂ ਤੱਕ ਇਹ ਪੋਲੀਟੀਕਲੀ ਇਹਨਾਂ ਪਾਰਟੀਆਂ ਦੀ ਗੱਲ ਆ 101% ਜੇ ਅੱਜ ਵੀ ਜਡੀਸ਼ਰੀ ਦਾ ਵੀ ਪੋਲਿਟਿਕਸ ਭਾਰੀ ਆ ਹਾਂ ਕੇਪੀ ਸਿੰਘ ਜੀ ਭਾਰੀ ਹੈ ਉਦੋਂ ਇੰਨੀ ਨਹੀਂ ਸੀ ਅੱਜ ਬਹੁਤ ਜ਼ਿਆਦਾ ਭਾਰੀ ਹੈ ਕਈ ਵਿੱਚ ਇਮਾਨਦਾਰ ਜੱਜ ਹੈਗੇ ਆ ਜਿਹੜੇ ਕਰਨਾ ਚਾਹੁੰਦੇ ਆ ਜਿਵੇਂ ਉਹਨਾਂ ਦੇ ਰੋਸਟਰ ਚੇਂਜ ਕੀਤੇ ਜਾਂਦੇ ਆ ਉਹਨਾਂ ਦੀਆਂ ਪਾਵਰਸ ਵਿਦਡਰਾਅ ਕਰ ਦਿੱਤੀਆਂ ਉਹਨਾਂ ਦੀਆਂ ਟ੍ਰਾਂਸਫਰ ਕਰ ਦਿੱਤੀਆਂ ਰੋਸਟਰ ਦਾ ਮਸਲਾ ਅੱਜ ਵੀ ਹੈ ਹੈਗਾ ਜੀ ਇਹਦੇ ਵਿੱਚ ਦੇਖੋ ਇਹ ਵੀ ਇੱਕ ਡਿਬੇਟ ਜਦੋਂ ਸੁਪਰੀਮ ਕੋਰਟ ਦੇ ਚਾਰ ਜੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਹੋਰ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਡਿਬੇਟ ਰੋਲ ਜਾਈਏ ਮਸਲਾ ਅੱਜ ਇਹ ਆ ਵੀ ਜਿਹੜੇ ਅੱਜ ਮਗਰਮੱਛ ਦੇ ਹੰਝੂ ਬਹਾ ਰਹੇ ਆ ਨਾ ਇਹਨਾਂ ਨੇ ਇਸ ਕਦਾਰ ਇਸ 34 ਸਾਲ ਦੇ ਨਿਆਂ ਨੂੰ ਜਿਹੜਾ ਜਸਟਿਸ ਸੀਗਾ ਲਮਕਾਇਆ ਵਾ ਹੋਣ ਨਹੀਂ ਦਿੱਤਾ ਸਾਰੀਆਂ ਏਜੰਸੀਜ਼ ਨੂੰ ਮਿਸਯੂਜ਼ ਕੀਤਾ ਰਾਜਨੀਤੀ ਹੈਵੀ ਰਹੀ ਸਾਰਾ ਕੁਝ ਆਰਗੇਨਾਈਜ਼ਡ ਵੇ ਨਾ ਉਦੋਂ ਵੀ ਹੋਇਆ ਤੇ ਅੱਜ ਵੀ ਹੋ ਰਿਹਾ 1990 ਦੇ ਵਿੱਚ ਚਾਰ ਪ੍ਰੋਮੀਨੈਂਟ ਲੀਡਰਾਂ ਦੇ ਨਾਮ ਆ ਗਏ ਸੀਗੇ ਉਦੋਂ ਬਾਅਦ ਬੀਜੇਪੀ ਦੀ ਸਰਕਾਰ ਵੀ ਰਹੀ ਆ ਸਾਡੇ ਪੰਜਾਬ ਦੇ ਨੂੰ ਬਚਾਉਂਦੇ ਰਹੇ ਸਾਡੇ ਪੰਜਾਬ ਦੀ ਸਿੱਖਾਂ ਦੀ ਹਤੈਸ਼ੀ ਕਹਾਉਣ ਵਾਲੀ ਪਾਰਟੀ ਨੇ ਉਹਦੇ ਵਿੱਚ ਵਜ਼ੀਰੀਆਂ ਮਾਣੀਆਂ ਪਰ ਉਹਨਾਂ ਨੂੰ ਉਦੋਂ ਆਵਾਜ਼ ਉਠਾਉਣ ਦਾ ਯਾਦ ਨਹੀਂ ਰਹੀ ਅੱਜ ਮਗਰਮਾਸ਼ਾਂ ਦੇ ਹੰਝੂ ਵਹਾ ਕੇ ਅਰਦਾਸਾਂ ਨਹੀਂ ਕਰ ਰਹੇ ਸਾਹਿਬ ਠੀਕ ਕਰ ਰਹੇ ਸੀ ਇਹ ਬੇਬਸ ਆ ਅਰਦਾਸ ਠੀਕ ਕਰ ਰਹੇ ਸੀ ਕਿਉਂਕਿ ਇਹਨਾਂ ਨੇ ਸਿਰਫ ਸਿਆਸਤ ਕਰਨੀ ਹੈ ਇਸੇ ਕਰਕੇ ਬੇਬਸ ਆ ਅਰਦਾਸਾਂ ਨਹੀਂ ਕਰਨੀਆਂ ਚਾਹੀਦੀਆਂ ਅੱਜ ਪਛਤਾਤਾਪ ਕਰਨਾ ਚਾਹੀਦਾ ਕਿਉਂਕਿ ਅੱਗਾ ਨੇੜੇ ਆ ਗਿਆ ਇਹਨਾਂ ਨੂੰ ਪਛਤਾਤਾਪ ਕਰਨਾ ਚਾਹੀਦਾ ਜਿਹੜੀਆਂ ਇਹਨਾਂ ਨੇ ਕੌਮ ਦੇ ਨਾਲ ਸਿੱਖ ਕੌਮ ਦੇ ਨਾਲ ਤੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ ਤੇ ਪੰਜਾਬ ਦਾ ਤੇ ਸਿੱਖ ਕੌਮ ਦਾ ਘਾਣ ਕੀਤਾ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ 84 ਸਿਰਫ ਸਿਆਸੀ ਹੈ ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈ ਕੇ ਜਦੋਂ ਵਾਪਸ ਆਵਾਂਗੇ ਤਾਂ ਸਵਾਲ ਇਹ ਪੁੱਛਾਂਗੇ ਜ਼ਰੂਰ ਜਿਹੜੇ ਪੀੜਤ ਹੈ ਕੀ ਹੈ ਉਹਨਾਂ ਨੂੰ ਅਸੀਂ ਕਿਹੋ ਜਿਹੀ ਚਰਚਾ ਦਿਖਾਉਂਦੇ ਹਾਂ ਹਰ ਸਾਲ ਅਸੀਂ ਸਵਾਲ ਪੁੱਛਦੇ ਹਾਂ ਉਹਨਾਂ ਸਵਾਲਾਂ ਦਾ ਜਵਾਬ ਸਿਰਫ ਇਹ ਮਿਲਦੇ ਆ ਇੱਕ ਦੂਜੇ 'ਤੇ ਇਲਜ਼ਾਮ ਲਾ ਕੇ ਸਾਰੇ ਆਪਦਾ ਉਹਦੇ ਘਰੇ ਚਲੇ ਜਾਂਦੇ ਆ ਕਿਸੇ ਨੂੰ ਕੋਈ ਰਾਹ ਨਹੀਂ ਮਿਲਦਾ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ ਪੀੜਤਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਕੋਰਟ ਉਹਦੇ ਵਿੱਚ ਵੀ ਇੰਟਰਵੀਨ ਕਰਦਾ ਕੋਰਟ ਨੇ ਝਾੜ ਵੀ ਪਾਈ ਹੈ ਉਸ ਦੇ ਬਾਵਜੂਦ ਕੁਛ ਨਹੀਂ ਹੋ ਰਿਹਾ ਸਵਾਲ ਇਹ ਹੈ ਕਦੋਂ ਤੱਕ ਅਸੀਂ ਇਹ ਪੁੱਛਦੇ ਰਹਾਂਗੇ ਕਿ 84 ਦੇ ਪੀੜਤਾਂ ਨੂੰ ਇਨਸਾਫ ਮਿਲੇਗਾ ਕਿ ਨਹੀਂ ਵਾਪਸ ਆ ਰਹੇ 34 ਸਾਲ ਬਾਅਦ ਵੀ 84 ਸਿੱਖ ਨਸਲ ਖੁਸ਼ੀ ਦਾ ਇਨਸਾਫ ਕਿਸ ਨੇ ਨਹੀਂ ਦਿੱਤਾ ਡਾਕਟਰ ਤਾਰੂ ਸੰਧ ਜੀ ਇਸ ਸਵਾਲ ਦਾ ਜਵਾਬ ਮੈਨੂੰ ਤੁਹਾਡੇ ਤੋਂ ਚਾਹੀਦਾ ਕਿਸ ਨੇ ਇਨਸਾਫ ਨਹੀਂ ਦਿੱਤਾ ਦੇਖੋ ਜੀ ਮੈਂ ਤਾਂ ਕਹਿੰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਇਹਦਾ ਬਾਹਰਮੁਖੀ ਤੌਰ 'ਤੇ ਐਨਾਲਿਸਿਸ ਹੋਣਾ ਚਾਹੀਦਾ ਇਸ ਗੱਲ ਦਾ ਸਿੱਖ ਕੌਮ ਦੇ ਇਹ ਆਜ਼ਾਦੀ ਤੋਂ ਬਾਅਦ ਦੇ ਇਤਿਹਾਸ ਦੇ ਵਿੱਚ ਦੋ ਵੱਡੀਆਂ ਗੱਲਾਂ ਹੋਈਆਂ ਇੱਕ ਨੀਲਾ ਤਾਰਾ ਆਪਰੇਸ਼ਨ ਤਾਰਾ ਸੰਧੂ ਨਹੀਂ ਮੇਰੇ ਸਵਾਲ ਦਾ ਜਵਾਬ ਨਹੀਂ ਤਾਰਾ ਸੰਧੂ ਮੇਰੇ ਸਵਾਲ ਦਾ ਜਵਾਬ ਹਾਂ ਕਿ ਮੈਂ ਸਵਾਲ ਇਹ ਕੀਤਾ ਇਨਸਾਫ ਕਿਸ ਨੇ ਨਹੀਂ ਦਿੱਤਾਗਾ ਜੇ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਮੈਂ ਬੋਲ ਦੇਣਾ ਤੁਸੀਂ ਹਾਂ ਜਾਂ ਨਾ ਚ ਸਿਰ ਹਿਲਾ ਦਿਓ ਕਾਂਗਰਸ ਨੇ ਨਹੀਂ ਦਿੱਤਾ ਬੀਜੇਪੀ ਨੇ ਨਹੀਂ ਦਿੱਤਾ ਅਦਾਲਤਾਂ ਨੇ ਨਹੀਂ ਦਿੱਤਾ ਨਹੀਂ ਦਿੱਤਾ ਇਹ ਮੰਨਦੇ ਆ ਪਰ ਮੈਂ ਇੱਕ ਗੱਲ ਕਹਿੰਦਾ ਕਿ ਜਿਹੜੇ ਅੱਜ ਅਰਦਾਸਾਂ ਕਰਦੇ ਆ ਇਹਨਾਂ ਨੇ ਇੱਕ ਬਲੂ ਸਟਾਰ ਆਪਰੇਸ਼ਨ ਸਾਰੇ ਤਾਂ ਦਿੱਲੀ ਗਏ ਨਹੀਂ ਸੀ ਬਲੂ ਸਟਾਰ ਆਪਰੇਸ਼ਨ ਇੱਕ ਮਿੰਟ ਜੀ ਤੇ 84 ਦੇ ਸਿੱਖ ਕਤਲੇਆਮ ਤੋਂ ਬਾਅਦ ਦੋ ਵੱਡੀਆਂ ਘਟਨਾਵਾਂ ਤੇ 34 ਸਾਲ ਰਾਜਨੀਤੀ ਕਰਕੇ 24 ਜੁਲਾਈ 1985 ਨੂੰ ਇਹ ਉਸੇ ਰਾਜੀਵ ਗਾਂਧੀ ਦੇ ਨਾਲ ਜਿਹੜਾ ਉਹ ਸੰਤ ਲੌਂਗੋਵਾਲ ਰਾਜੀਵ ਲੌਂਗੋਵਾਲ ਅਕਾਰਡ ਕਰਦੇ ਆ ਇਹਦਾ ਮਤਲਬ ਫਿਰ ਇਹਨਾਂ ਦੀਆਂ ਅਰਦਾਸਾਂ ਦਾ ਡਰਾਮਾ ਹੈ ਨਾ ਫਿਰ ਤਾਨੇ ਸਾਹਿਬ ਤਾਰਸ ਸੰਧੂ ਨੇ ਜਿਹੜੇ ਜਿਹੜੀਆਂ ਗੱਲਾਂ ਕਿਹਾ ਉਹਦਾ ਵੀ ਜਵਾਬ ਦੇ ਦਿਓ ਤੇ ਜੰਤਰ ਮੰਤਰ ਤੁਸੀਂ ਕਹਿੰਦੇ ਖਿਲਾਫ ਧਰਨਾ ਦੇਣ ਚੱਲੇ ਦੇਖੋ ਅਸੀਂ ਤੁਸੀਂ ਉਹਦਾ ਵਰਡ ਗਲਤ ਯੂਜ਼ ਕਰ ਰਹੇ ਹਾਂ ਅਸੀਂ ਧਰਨਾ ਨਹੀਂ ਅਸੀਂ ਧਰਨਾ ਉਸ ਜਿਹੜਾ ਹੈਗਾ ਸਾਰੇ ਜੋ ਉਸ ਟਾਈਮ ਦਾ ਘਟਨਾਕ੍ਰਮ ਸੀ ਉਸ ਦੇ ਖਿਲਾਫ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਜਿਹੜੇ ਬੇਦੋਸ਼ੇ ਉੱਥੇ ਮਾਰੇ ਗਏ ਉਹਨਾਂ ਲਈ ਅਰਦਾਸ ਔਰ ਜਿਹੜੇ ਜਿਹੜੇ ਵੀ ਜ਼ਿੰਮੇਵਾਰ ਸ਼ਖਸ ਹੈਗੇ ਆ ਉਹਨਾਂ ਦੀ ਗ੍ਰਿਫਤਾਰੀ ਲਈ ਜਿਵੇਂ ਪਿੱਛੇ ਪਾਇਲਟ ਦੇ ਖਿਲਾਫ ਹੁਣੇ ਤੁਸੀਂ ਇਸ ਡਿਬੇਟ ਦੇ ਵਿੱਚ ਕਿਹਾ ਸੀਗਾ ਬੀਜੇਪੀ ਆਰਐਸਐਸ ਤੇ ਜੇ 48 ਕੇਸ ਅਸੀਂ ਮੰਨਦੇ ਹਾਂ ਹੁਣੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਗਲਤ ਕਹਿ ਰਹੇ ਹੋ ਤਾਂ ਨਹੀਂ ਸਾਹਿਬ ਜਾਂ ਤਾਂ ਤੁਸੀਂ ਆਪਦੇ ਜਵਾਬ ਆ ਜਿਹੜੇ ਦੁਬਾਰਾ ਸੁਣ ਲਓ ਤੇ ਜਾਂ ਤੁਸੀਂ ਇੱਥੇ ਮਾਫ਼ੀ ਮੰਗ ਲਓ ਕਿ ਮੈਂ ਇਸ ਸਵਾਲ ਦਾ ਜਵਾਬ ਨਹੀਂ ਦੇ ਸਕਦਾ ਦੇਖੋ ਬਿਲਕੁਲ ਨਹੀਂ ਮੈਂ ਇਹ ਕਹਿੰਦਾ ਦੇਖੋ ਜਿਸ ਪਰ ਵੀ ਪਰਚਾ ਦਰਜ ਹੋਇਆ ਵਾ ਉਹ ਚਾਹੇ ਕੋਈ ਵੀ ਹੈਗਾ ਉਹ ਬੀਜੇਪੀ ਹੈ ਜਾਂ ਕਾਂਗਰਸ ਹੈ ਕੋਈ ਵੀ ਹੈ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਅੱਜ ਤੱਕ ਜਿਹੜੇ ਪ੍ਰੋਮੀਨੈਂਟ ਫਿਗਰਸ ਆਈਆਂ ਦੇਖੋ ਮਤਲਬ ਜਿਹੜੀਆਂ ਪ੍ਰੋਮੀਨੈਂਟ ਫਿਗਰਸ ਆਈਆਂ ਉਹ ਸੱਜਣ ਕੁਮਾਰ ਆਪਣਾ ਟਾਈਟਲਰ ਵਗੈਰਾ ਜਿਹੜੇ ਹੈਗੇ ਆ ਜਿਨ੍ਹਾਂ ਦਾ ਅਸੀਂ ਵਾਰ ਵਾਰ ਇਹ ਕਹਿੰਦੇ ਰਹੇ ਹਾਂ ਕਿ ਇਹਨਾਂ ਦੇ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਪਰਚੇ ਦਰਜ ਹੋਏ ਆ ਤੇ ਉਹੀ ਗੱਲ ਹੈ ਜੀ ਤੇ ਇਹਨਾਂ ਨੂੰ ਪਿੱਛੇ ਇੱਕ ਸਟ੍ਰਿੰਗ ਆਪਰੇਸ਼ਨ ਦਾ ਬਾਰੇ ਕੀ ਖਿਆਲ ਹੈ ਪੰਜਾਬ ਕਾਂਗਰਸ ਦਾ ਟਾਈਟਲਰ ਟਾਈਟਲਰ ਬਾਰੇ ਦੇਖੋ ਤੁਸੀਂ ਬੜੇ ਸੌਫਟ ਰਹਿੰਦੇ ਹੋ ਟਾਈਟਲਰ ਦੇ ਮਾਮਲੇ ਨਹੀਂ ਨਹੀਂ ਹਵਾ 'ਚ ਜਿਹੜੇ ਨਾਂ ਉਦੋਂ ਉੱਛਲੇ ਸੀ 1984 'ਚ
ਉਹਨਾਂ ਚ ਟਾਈਟਲ ਦਾ ਵੀ ਨਾਂ ਤੁਸੀਂ ਹਵਾ ਚ ਮੰਨਦੇ ਹੋ ਟਾਈਟਲ ਦਾ ਨਾਂ ਨਹੀਂ ਨਹੀਂ ਇੱਕ ਇੱਕ ਆਫਟਰ ਆਲ ਰਿਊਮਰ ਜਿੱਡੀ ਵੱਡੇ ਘਟਨਾ ਕਰਮ ਦੇ ਵਿੱਚ ਹੁੰਦੀਆਂ ਅਫਵਾਹਾਂ ਇਹ ਡਾਟਾ ਤਾਰਾ ਸੰਧੂ ਇਹ ਡਾਟਾ ਤਾਰਾ ਸੰਧੂ ਬੋਲ ਰਹੇ ਆ ਜਾਂ ਕੈਪਟਨ ਅਮਰਿੰਦਰ ਸਿੰਘ ਬੋਲ ਰਹੇ ਨਹੀਂ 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 ਮੈਂ ਤੁਹਾਨੂੰ ਦੱਸਦਾ ਜੇ ਐਚਕੇਐਲ ਭਗਤ ਜਿਹੜਾ ਦਿੱਲੀ ਕਾਂਗਰਸ ਦਾ ਪ੍ਰੈਜ਼ੀਡੈਂਟ ਸੀ ਉਹਦੇ ਖਿਲਾਫ ਕੇਸ ਦਰਜ ਹੋ ਸਕਦਾ ਜੇ ਸੱਜਣ ਕੁਮਾਰ ਦੇ ਖਿਲਾਫ ਹੋ ਸਕਦਾ ਹੋਰਾਂ ਦੇ ਖਿਲਾਫ ਹੋ ਸਕਦਾ ਇਹਦੇ ਬਾਰੇ ਮੈਂ ਸਪਸ਼ਟ ਨਹੀਂ ਟਾਈਟਲ ਤੁਹਾਨੂੰ ਮੁਲਜ਼ਮ ਲੱਗਦਾ ਕਿ ਨਹੀਂ ਲੱਗਦਾ ਨਹੀਂ ਮੈਨੂੰ ਨੈਤਿਕਤਾ ਵੀ ਹੁੰਦੀ ਹੈ ਨਾ ਕੋਈ ਨੈਤਿਕਤਾ ਵੀ ਹੁੰਦੀ ਡਾਕਟਰ ਤਾਰਾ ਸਿੰਘ ਕਈ ਗੱਲਾਂ ਤੁਸੀਂ ਐਡਮਿਟ ਵੀ ਕੀਤੀਆਂ ਨੈਤਿਕਤਾ ਦੇ ਆਧਾਰ ਤੇ ਕੀਤੀਆਂ ਮੈਂ ਉਹਦੀ ਤਾਰੀਫ ਕਰਦਾ ਤੁਹਾਡੀ ਨਹੀਂ ਪਰ ਮੈਂ ਇਸ ਮਾਮਲੇ ਚ ਨੈਤਿਕਤਾ ਮਰ ਜਾਂਦੀ ਹੈ ਨਹੀਂ ਮੈਂ ਸਮਝਦਾ ਕਿ ਜੇ ਟਾਈਟਲਰ ਡਾਇਰੈਕਟਲੀ ਇਨਵੋਲਵ ਹੁੰਦਾ ਇਹਦੇ ਖਿਲਾਫ ਕੇਸ ਜੋ ਜਣੇ ਕਿਉਂਕਿ ਇਹਦੇ ਨਾਲ ਵੱਡੇ ਲੀਡਰ ਐਚਕੇਐਲ ਭਗਤ ਵੱਡਾ ਲੀਡਰ ਨੂੰ ਕਲੀਨ ਚੜ ਦੇ ਰਹੇ ਤੁਸੀਂ ਕਲੀਨ ਚੜ ਦੇ ਰਹੇ ਕਲੀਨ ਚੜ ਦੇ ਰਹੇ ਦਸੰਬਰ 1990 ਦੇ ਵਿੱਚ ਜੈਨ ਅਗਰਵਾਲ ਕਮੇਟੀ ਬਣੀ ਸੀ ਇਹਨਾਂ ਨੇ ਸ਼ਬਦ ਵਰਤਿਆ ਹਵਾ 'ਚ ਆ ਗਿਆ ਹਾਈ ਕੋਰਟ ਦਾ ਜੱਜ ਸੀ ਜੈਨ ਦਿੱਲੀ ਹਾਈ ਕੋਰਟ ਦਾ ਰਿਟਾਇਰਡ ਉਹਦੇ ਵਿੱਚ ਡੀ ਕੇ ਅਗਰਵਾਲ ਰਿਟਾਇਰਡ ਡੀ ਜੀ ਪੀ ਉੱਤਰ ਪ੍ਰਦੇਸ਼ ਸੀ ਜਿਹੜੀ ਕਮੇਟੀ ਨੇ ਨਾਂ ਲਏ ਸੀ ਐਚਕੇਐਲ ਭਗਤ ਸੱਜਣ ਕੁਮਾਰ ਧਰਮਦੋਸ ਸ਼ਾਸਤਰੀ ਜਗਦੀਸ਼ ਟਾਈਟਲਰ ਇਹ ਚਾਰੇ ਨਾਲ ਇਕੱਠੇ ਆਏ ਸੀਗੇ ਕੋਈ ਹਵਾ ਚੋਂ ਨਹੀਂ ਸੀ ਕਮੇਟੀ ਨੇ ਨਾਂ ਇਹ ਦਿੱਤੇ ਸੀਗੇ ਇਹ ਅਫਵਾਹਾਂ ਵੀ ਨਹੀਂ ਸੀ ਡਾਕਟਰ ਸਾਹਿਬ ਤੁਸੀਂ ਪੜ੍ਹੇ ਲਿਖੇ ਹੋ ਸੰਧੂ ਸਾਹਿਬ ਆਪਾਂ ਇਸ ਇੰਨੇ ਗੰਭੀਰ ਮੁੰਦੇ ਨੂੰ ਇਹਨਾਂ ਲਾਈਟਲੀ ਨਾ ਲਈਏ ਪਤਾ ਆਪਣੇ ਪੋਲੀਟੀਕਲ ਇੰਟਰਸਟ ਹੁੰਦੇ ਆ ਇਹ ਕਮੇਟੀ ਇੱਕੋ ਕਮੇਟੀ ਨੇ ਜੈਨਗਰ ਮਾਲ ਕਮੇਟੀ ਨੇ ਨਾਂ ਦਿੱਤੇ ਸੀਗੇ ਵੀ ਇਹ ਬੰਦਿਆਂ ਦੀ ਆ ਰਹੀ ਆ ਇਹਨਾਂ 'ਤੇ ਤੁਸੀਂ ਪਰਚਾ ਦੇਵੋ ਇਹਨਾਂ ਨੂੰ ਤੁਸੀਂ ਜਿਵੇਂ ਵੀ ਆ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਇਤਿਹਾਸ ਤਾਂ ਉਦੋਂ ਹੋ ਜਾਂਦੀ ਆ ਰੋਇਟਸ ਦੀ ਢਿੱਲੋਂ ਕਮੇਟੀ ਬਹਿੰਦੀ ਆ 1985 ਦੇ ਵਿੱਚ ਉਹ ਰੀਹੈਬਿਲੀਟੇਸ਼ਨ 'ਤੇ ਗੱਲ ਕਰ ਰਹੀ ਆ ਸਿਰਫ ਰੀਹੈਬਿਲੀਟੇਸ਼ਨ 'ਤੇ ਸੁਜੈਸਟ ਕਰ ਰਹੀ ਆ ਵੀ ਜਿਹਨਾਂ ਦੇ ਕਾਰੋਬਾਰ ਉੱਜੜ ਗਏ ਜਿਹਨਾਂ ਦੀਆਂ ਦੁਕਾਨਾਂ ਲੁੱਟ ਗਈਆਂ ਛੋਟੇ ਛੋਟੇ ਸੀਗੇ ਇੰਸ਼ੋਰੈਂਸ ਕੰਪਨੀਆਂ ਉਹਨਾਂ ਨੂੰ ਇੰਸ਼ੋਰੈਂਸ ਦੇ ਦੇਣ ਤਾਂ ਜੋ ਰੀਹੈਬਿਲੀਟੇਟ ਹੋ ਸਕਣ ਕੇ ਪੀ ਸਿੰਘ ਜੀ ਮਜ਼ਾਕ ਬਣਾਇਆ ਜਾਂਦਾ ਉਸ ਟਰਮੀਨੋਲੋਜੀ ਨੂੰ ਵਿਗਾੜ ਕੇ ਰੋਇਟ ਕਿਹਾ ਜਾਂਦਾ ਜਿਨੋਸਾਈਡ ਨੂੰ ਉਸ ਰੋਇਟ ਦੀ ਜਿਹੜੀ ਐਮਰਜੈਂਸ ਆ ਉਦੋਂ ਤੋਂ ਹੋ ਕੇ ਹੁਣ ਤੱਕ ਹੁੰਦੀ ਆ ਕਿਉਂਕਿ ਉਹਦੇ ਉੱਤੇ ਵਿੱਚ ਮਰਨ ਵਾਲੇ ਮਾਫ ਕਰਨਾ ਉਹ ਤਾਂ ਹੁਣ ਵੀ ਨਹੀਂ ਪੁਨਰਵਾਸ ਲਈ ਉਹਨਾਂ ਲਈ ਹੁਣ ਵੀ ਕੁਐਸਚਨ ਨਹੀਂ ਮੈਂ ਉਹੀ ਕਹਿ ਰਿਹਾ ਸੀ ਨੌਕਰੀ ਹੁਣ ਵੀ ਦਿੱਤੀ ਜਾ ਰਹੀ ਨੌਕਰੀ ਮੇਰੇ ਪੋਤੇ ਪੜਤੋਤੇ ਨੂੰ ਦਿੱਤੀ ਜਾ ਰਹੀ ਆ ਤੁਸੀਂ ਇਹਨੂੰ ਕੰਪਨਸੇਸ਼ਨ ਦਾ ਤੁਸੀਂ ਨਿਆਂ ਮੰਨਦੇ ਹੋ ਜੁਡੀਸ਼ਰੀ ਸਿਸਟਮ ਵਿੱਚ ਕੁਝ ਮਿਲਦਾ ਉਹ ਤਾਂ ਦੇ ਦੋ ਯਾਰ ਸਿਰਫ ਤੇ ਸਿਰਫ ਵੀ ਨਹੀਂ ਦੇਣਾ ਦਿਓ ਮੈਂ ਕਹਿੰਦਾ ਦਿਓ ਮੈਂ ਗੱਲ ਕਰ ਰਿਹਾ 1985 ਦੀ ਵੀ ਇਹ ਜਿਨੋਸਾਈਡ ਨੂੰ ਤੁਸੀਂ ਰੋਇਟ ਚ ਕਨਵਰਟ ਕਰਤਾ ਤਾਂ ਕਿ ਜਿਹੜੀਆਂ ਬਿਗ ਫਿਸ਼ਰ ਸੀਗੀਆਂ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਸੀ ਉਹਨਾਂ ਨੂੰ ਉਹ ਦਿੱਤੇ ਨਾ ਜਾਣ ਕਿਉਂਕਿ ਮਿਨੋਰਟੀ ਦਾ ਕਤਲ ਹੋਇਆ ਸਿੱਖ ਮਰ ਰਹੇ ਸੀਗੇ ਸਾਰਾ ਕੁਝ ਲਾਸਟ ਕਮੈਂਟ ਹੋਇਆ ਡਾਟਾ ਲੋ ਲਾਸਟ ਕਮੈਂਟ ਆਪਣਾ ਤੁਸੀਂ ਦੋ ਟਾਈਮ ਲੈ ਪਰ ਮੈਨੂੰ ਲਾਸਟ ਕਮੈਂਟ ਇਹ ਚਾਹੀਦਾ ਤੁਹਾਡਾ ਜੈਨੋਸਾਈਡ ਇਸ ਨੂੰ ਨਸਲਕੋਸ਼ੀ ਐਲਾਨ ਕਰਨਾ ਕਿ ਬਹੁਤ ਵੱਡੀ ਮੁਸੀਬਤ ਹੈ ਦੇਖੋ ਇਹਦੇ ਵਿੱਚ ਬੜੀ ਸਿੰਪਲ ਗੱਲ ਆ ਦੋ ਬਹੁਤ ਹੀ ਪਾਏਦਾਰ ਰਿਪੋਰਟਾਂ ਇਮੀਡੀਏਟਲੀ ਆਈਆਂ ਇੱਕ ਰਿਪੋਰਟ ਦਾ ਟਾਈਟਲ ਸੀ ਹੂ ਆਰ ਦਾ ਗਿਲਟੀ ਦੋਸ਼ੀ ਕੌਣ ਉਹ ਲੱਖਾਂ ਦੀ ਤਾਦਾਦ ਦੇ ਵਿੱਚ ਡਿਸਟ੍ਰੀਬਿਊਟ ਹੋਈਆਂ ਬੜੇ ਐਮੀਨੈਂਟ ਹਿਊਮਨ ਰਾਈਟ ਐਕਟਿਵਿਸਟ ਸੀਗੇ ਉਹਦੇ 'ਚ ਬੜੇ ਐਮੀਨੈਂਟ ਵਿਦਵਾਨ ਸੀ ਬੜੇ ਐਮੀਨੈਂਟ ਇੰਪਾਰਸ਼ਲ ਜੁਡੀਸ਼ਲ ਮਾਈਂਡ ਸੀਗੇ ਉਸ ਤੋਂ ਇਲਾਵਾ ਇੱਕ ਹੋਰ ਆਈ ਜਿਸ ਦਾ ਹੈੱਡ ਸੀ ਸੀਕਰੀ ਹੂ ਵਾਜ਼ ਏ ਫਾਰਮਰ ਚੀਫ ਜਸਟਿਸ ਆਫ ਇੰਡੀਆ ਔਰ ਉਸ ਦੇ ਵਿੱਚ ਵੀ ਬਹੁਤ ਐਮੀਨੈਂਟ ਬੰਦੇ ਕੋਈ ਐਂਬੈਸਡਰ ਸੀ ਕੋਈ ਤਾਬ ਜੀ ਇਸ ਕਿਸਮ ਦੇ ਬੰਦੇ ਸੀ ਉਹਨਾਂ ਦੋਨਾਂ ਰਿਪੋਰਟਾਂ ਬੜੀਆਂ ਐਗਜ਼ੌਸਟਿਵ ਔਰ ਬੜੀਆਂ ਕਨਵਿੰਸਿੰਗ ਬੜੀਆਂ ਕਲੀਅਰ ਵਿਦਾਊਟ ਐਨੀ ਐਂਬੀਗੁਇਟੀ ਉਹਨਾਂ ਨੇ ਨਾਂ ਲਿੱਤੇ ਹੋਏ ਆ ਵੀ ਫਲਾਣਾ ਟਾਈਟਲਰ ਦਾ ਵੀ ਨਾਂ ਆ ਫਲਾਣੇ ਦਾ ਵੀ ਨਾਂ ਆ ਸਾਰੇ ਨਾਂ ਉਹਦੇ 'ਚ ਡਿਟੇਲ 'ਚ ਦਿੱਤੇ ਹੋਏ ਆ ਕਿਹੜੀ ਜਗ੍ਹਾ ਕਿੰਨੇ ਬੰਦਿਆਂ ਨੇ ਅਟੈਕ ਕੀਤਾ ਔਰ ਉਹ ਇੰਨੇ ਐਮੀਨੈਂਟ ਬੰਦੇ ਸੀ ਉਹ ਕਿਤਾਬ ਬੈਨ ਕਰਤੀ ਮਤਲਬ ਹਮਾਕਤ ਦੇਖੋ ਸਰਕਾਰ ਦੀ ਕਿ ਉਹ ਕਿਤਾਬ ਹੂ ਆਰ ਦਾ ਗਿਲਟੀ ਛੋਟੀ ਜਿਹੀ ਕਿਤਾਬ ਸੀ ਉਹ ਕਿਤਾਬ ਹੀ ਬੈਨ ਕਰਤੀ ਇਤਨੀ ਮਤਲਬ ਪ੍ਰੈਜੁਡਿਸ ਇਤਨਾ ਬਾਇਸ ਇਤਨੀ ਇਨਡਿਗਨੀਫਾਈਡ ਐਟੀਚਿਊਡ ਆਫ ਦੀ ਗਵਰਨਮੈਂਟ ਆਫ ਦਾ ਟਾਈਮ ਤੋ ਇਸ ਕਿਸਮ ਦਾ ਐਟੀਚਿਊਡ ਕਲੀਅਰਲੀ ਸ਼ੋ ਕਰਦਾ ਔਰ ਸੀਕਰੀ ਜਿਹੜਾ ਫਾਰਮਰ ਚੀਫ ਜਸਟਿਸ ਆਫ ਇੰਡੀਆ ਕਿਹੜੀ ਜੁਡੀਸ਼ਰੀ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਉਸ ਬੰਦੇ ਨੇ ਆਪਣੇ ਨਾਲ ਬਹੁਤ ਹੀ ਓਨੇ ਹੀ ਐਮੀਨੈਂਟ ਬੰਦੇ ਓਨੀਆਂ ਵੱਡੀਆਂ ਇੰਪੋਰਟੈਂਟ ਪੋਜੀਸ਼ਨ 'ਤੇ ਹਿੰਦੁਸਤਾਨ 'ਚ ਰਹੇ ਹੋਏ ਬੰਦੇ 8-9 ਉਹ ਸਾਰੇ ਲਾ ਕੇ ਉਹਨੇ ਵਿਚਾਰੇ ਨੇ ਐਗਜ਼ੌਸਟਿਵ ਰਿਪੋਰਟ ਲਿਖੀ ਦੇ ਵਰ ਨੋਨ ਆਲ ਨੋਨ ਸਿਕਸ ਪਹਿਲੀ ਰਿਪੋਰਟ ਹੂ ਆਰ ਗਿਲਟੀ ਵਿੱਚ ਵੀ ਨੋਨ ਸਿਕਸ ਸੀ
दूसरी भी नॉन सिख सी, कुछ मुसलमान से कुछ दूसरे से, और रिपोर्टा बड़िया एग्जॉस्टिव है, उसके उत्ते कोई रिपोर्ट बेटर उस तो हो ही नहीं सकती। ऐसे करके उन्होंने जेनोसाइड ही किया, उन्होंने तो किया, उन्होंने जेनोसाइड किया। साड़ी सरकार कदों कह रही है, केपीजी साड़ी सरकार कदों कह रही है, केपीजी एक गलती होगी, सारी दुनिया ने जो उसने चार कह रही है, एक मिनट फिक्स हो दिया। चलो ये जेनोसाइड का नाम लेके कि रॉयट कह के इस नु सिर्फ सिर्फ एक एस्केप रूट पर भूसा पाया जा रहा है, एस्केप रूट है, एस्केप रूट। चलो ढिल्लो साहब ने एक गलती चंगी मान ली है भी जेडे गैर सिख भी है वह भी इंसाफ दे सकते हैं, नहीं तो इन्होंने दो मुल्कों बराबर खड़ा कर दिता। असी तो नहीं सैपरेट मुल्क मंगया वा, ये मुस्लिम लीग ने मंगया सी ब्रिटिश को, ब्रिटिश नो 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 जसवंत सिंह हिंदुस्तान तो हजारों जसवंत सिंह की किताब पढ़ो, जसवंत सिंह जो बीजेपी का लीडर उसने किताब लिखा भी नहरू गांधी ते पटेल जिम्मेवार है, कांग्रेस जिम्मेवार है। मानते हो ना कांग्रेस बहुत बड़ी जिम्मेवार है, मानते हो ना, एडमिट कर बिल्कुल ये जेनोसाइड सी बिल्कुल जो, क्योंकि दूजे पासे तो तुसी मांग चुकोगे, हां बिल्कुल मैं मानता नहीं, बाहर ही चुकोगे, अंदर पार्लियामेंट ਦੇ ਵਿੱਚ ਮੰਗ ਚੁੱਕੋਗੇ, ਇਹ ਪਾਰਲੀਮੈਂਟ 'ਚ ਕਿਹੜਾ ਹੈ, ਪਾਰਲੀਮੈਂਟ ਪਾਰਟੀ ਪਾਰਟੀ ਚੁੱਕੋਗੀ, ਪਾਰਟੀ ਪਾਰਟੀ ਚੁੱਕੋ, ਜਦੋਂ ਮੈਂ ਇਹ ਸਪੋਕਸਮੈਨ ਕਰ ਰਿਹਾ ਵੀ ਔਨ ਬਿਹਾਫ ਆਫ ਦ ਪਾਰਟੀ ਕਹਿ ਰਿਹਾ ਨਾ, ਸਿਰਫ ਇੱਥੋਂ ਤੱਕ ਹੀ ਸੀਮਤ ਰਹੀ ਹੈ, ਕਿਉਂ ਸਰਕਾਰਾਂ ਤੱਕ ਆਵਾਜ਼ ਨਹੀਂ ਜਾਊਗੀ, 34 ਸਾਲ ਤੋਂ ਸੀਮਤ ਆ ਜੀ ਆਪਾਂ ਇੱਥੋਂ ਤੱਕ। ਇਹ ਤਾਂ ਇੱਕ ਸਟੇਟਸਮੈਨ ਦੀ ਲੋੜ ਹੈ ਇਸ ਕੰਟਰੀ ਨੂੰ, ਹੁਣ ਆਪਾਂ ਜਿਹੜਾ ਨਿਆਂ ਕਰ ਸਕੇ, ਜਿਹੜਾ ਪੋਲੀਟੀਸ਼ੀਅਨ ਸਵੱਛ ਨਾਲ ਕਰ ਸਕੇ, ਅਦਰਵਾਈਜ਼ ਆਹੀ ਕੁਝ। ਚਲੋ ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ, ਡਾਕਟਰ ਤਾਰਾ ਸੰਧੂ ਤੁਹਾਡਾ, ਬੂਟਾ ਸਿੰਘ ਬਰਾਗੀ ਤੁਹਾਡਾ, ਡਾਕਟਰ ਢਿੱਲੋਂ ਤੁਹਾਡਾ, ਅਮਰ ਸਿੰਘ ਤਾਰੇ ਤੁਹਾਡਾ। 84 ਸਿਰਫ ਸਿਆਸੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਵਾਰ ਸਵਾਲ ਇਹਨਾਂ ਨੂੰ ਕੀਤੇ ਜਾਣ, ਇਹਨਾਂ ਸਵਾਲਾਂ ਜਵਾਬ ਕੈਮਰੇ ਅੱਗੇ ਹੋਰ ਹੈ, ਜਦੋਂ ਸਿਆਸੀ ਗਲਿਆਰਾ 'ਚ ਹੁੰਦੇ ਆ, ਜਦੋਂ ਆਪਦੀਆਂ ਰੁਤਬਿਆਂ 'ਤੇ ਹੁੰਦੇ ਆ, ਉਦੋਂ ਹੋਰ ਹੁੰਦੇ ਆ। ਮਾਫ ਕਰਨਾ, ਉਹਨਾਂ ਸਵਾਲਾਂ ਦੇ ਜਵਾਬ ਅਸੀਂ ਨਹੀਂ ਇਹਨਾਂ ਤੋਂ ਲੈ ਪਾ ਰਹੇ ਜਿਹਨਾਂ ਸਵਾਲਾਂ ਦਾ ਜਵਾਬ ਅਸੀਂ ਲੈਣੇ ਆ, ਪਰ ਜਦੋਂ ਤੱਕ 84 ਦੇ ਪੀੜਤਾਂ ਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਸਵਾਲ ਪੁੱਛਦੇ ਰਵਾਂਗੇ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ ਅਤੇ ਇਹ ਆਪਣੀ ਜ਼ਿੰਮੇਵਾਰੀ ਤੋਂ ਪਛ ਰਿਹਾ, ਇਹ ਭੱਜਦੇ ਰਹਿਣਗੇ, ਅਸੀਂ ਇਹਨਾਂ ਨੂੰ ਸਵਾਲ ਪੁੱਛਦੇ ਰਹਾਂਗੇ। ਬਹੁਤ ਧੰਨਵਾਦ।